मैं धक्का मारिया जोर ना दरवाजे उन्होंने दरवाजा लाता जी उपरों गल तक तो बीबी लंघन नहीं देने जिदा हिक च मैं मारूंगी मुक्का जे तू मैं खबरदार मैंने धक्का मारिया मेरी तो एकदम तोती उड़ गई कि मैनू खतो छेक दिता किसी गल का पछतावा अज बीबी जगीर कौर नूं हुंदा अध्यापक बनने का शौक सी मैथमेटिक्स अध्यापक तौर उत्ते सर्विस की 11 साल फिर सियासत दे वल किस तरह पहली बारी वोट तो मैं पाई आ के इत्थे इन लॉज दे पिंड अच्छा मैं तो कभी वोट भी नहीं सी पहला पाई मैं क्या भी मैं एस जी पी सी लड़नी मैं बड़ी घबराई सी मैं क्या जिहड़ी चीज़ मैं नहीं चाहती उ मैं मिलती है कहिंदे तैनू अज प्रधान बनाना मैं तो सच्ची गल मेरे अखा हंझू निकल गए 23 साल करियर दे विच बीबी जी थोनू पोलिटिकल तौर पर सपोर्ट किसती रही तो सरदार प्रकाश सिंह बादल नूं चटाला साहब नूं पुछदे हुंदे सी वी तैनू किहड़े किहड़े लीडर भेजा चोणां च ते उह कहिंदे हुंदे सी मैनूं कल्ली बीबी जगीर कौर भेज दे कहिंदे क्यों कहिंदे बस इह जो जांदी नी सिखां दे पिंडां च इह इतिहास दीआं गल्लां कर करके रवा दिंदे आ लोक ते वोटां बड़ियां पैंदियां नूं प्राइम वूमेन की अगली किश्त लैके मैं हरसिमरन कौर हाजिर हो चुकी हाँ तो अज के इस एपीसोड दे विच साडे नाल होणगे बीबी जगीर कौर बीबी जगीर कौर किसी जाण पछाण दे मुहताज नहीं हैगे 27 साल दा उन्हां दा हुण तक सियासी सफ़र हो चुकिया है एस जी पी सी दे पहले ते इकलौते महिला प्रधान रहे ने अज साडे नाल ने उन्हां नाल गल्लां बातां करदे आं बीबी जी सति श्री अकाल सति श्री अकाल जी वाहेगुरू जी का खालसा वाहेगुरू जी की फतेह मेरा पहला सवाल तो यही है कि बीबी जगीर कौर शुरू तो ही सियासतदान बनना चाहते सी नहीं कभी सोचिया नहीं सी की बनना चाहते थे तुसी टीचर बन का शौक सी वो बन गई सी अच्छा अध्यापक बन का शौक सी मैथमेटिक्स अध्यापक के तौर उत्ते सर्विस की 11 साल फिर सियासत दे वल किस तरह आए तुसी मैं देखा कि जिहड़ी किस्मत जो लिखिया हुंदा ना जी वो परमात्मा आप ही बंदे नूं तोड़ दिंदा किसी पासे जी मैं जिहड़ा मेरा पिछोकड़ है वो तो एजुकेशन नाल संबंधित है मेरे पेरेंट्स जिहड़े है वो ऑफिसर लाइन च ही है सारे जी कोई साइंटिस्ट है कोई फौज विच अफसर है कोई एजुकेशन दे दूजे है कोई इंजीनियर है कोई डॉक्टर है वो सारे ऑफिसर है भावें कोई भतीजे है भतीजियां नूहां भरा वो सारे अफसर लाइन च ही है तो जे मैं भी बतौर अध्यापक मैथमेटिक्स टीचर सिलेक्ट हो गई सी सर्विस शुरू कर ली होई भी बेगोवाल ची मेरे पिंड ची एक्चुअली मेरा जिहड़ा इन लॉज परिवार है संत बाबा प्रेम सिंह जी मराले वाले जी ये रिश्ते विच मेरे सौरा साहब जी दे पिता जी दे वड्डे भरा सन वो शुरू तो लैके संत भी सी सिपाही भी सी उन्होंने मराले स्थान के उत्ते सेवा भी की फिर जदों 1920 श्रोमणी अकाली दल भी बनिया तो श्रोमणी गुरद्वारा प्रबंधक कमेटी बनी जी तो 1920 पहली बार नामजद हो गए थे 1922 तो लैके फिर 1950 तक लगातार मैंबर एस जी पी सी रहे जी तो श्रोमणी अकाली दल ने पहली चोण 1937 लड़ी सी तो पहली चोण के उन्होंने चोण लड़ी तो MLA बने बिफोर पार्टीशन ऑफ इंडिया मतलब देश की वंड तो पहले जी फिर 46 लड़ी तो एजुकेशन के अदारे उन्होंने बहुत खोले उस वेले जो कि बिल्कुल अनपढ़ता सी ते लोगों नूं एजुकेशन दित्ती सो धर्म के प्रचार प्रसार च बड़ा काम किया एजुकेशन च बड़ा काम किया सियासत विच बड़ा काम किया और बड़ी खुशकिस्मती है कि वह पार्टीशन तो बाद इधर आके बेगोवाल विच आ गए जी बेगोवाल जदों आए तो 1950 दे विच उन्हां दी मतलब कि पियाना करके दुनिया तो फिर मेरे सौरा साहब जिहड़े पिता जी बाबा हरनाम सिंह जी वह भी संत भी रहे वह बैठे उन्होंने गद्दी दे उत्ते जी फिर वह संत भी रहे MLA भी रहे मिनिस्टर भी रहे बादल साहब दे नाल वजारत विच रहे 1969 दी च उदों वजीर बने ते वह 12 साल वह भी मैंबर एस जी पी सी भी रहे जी मतलब कहने तो भाव कि पिछोकड़ जिहड़ा मेरे इधर इस परिवार का जी वह सारा संत सिपाही वाला सी मेरी ते पीर दे स्थान ते चलदे सी मेरे जड़े मतलब दो भरा सन मेरे हसबेंड तो दूजे तो जदों पिता की डैथ हो गई मेरी मैरिज तो एक साल बाद ही उन्हों की डैथ तो बाद मेरे हसबेंड की भी डैथ हो गई
ਜਦੋਂ ਕਿ ਮੈਰਿਜ ਤੋਂ 3 ਸਾਲ ਬਾਅਦ ਤੁਸੀਂ ਸਾਹਿਬ ਲਾ ਹੁਣ ਜਦੋਂ ਡੈਥ ਹੋ ਜਾਂਦੀ ਹੈ ਮੈਨੂੰ ਤਾਂ ਕਦੀ ਪਤਾ ਹੀ ਨਹੀਂ ਸੀ ਹੁੰਦਾ ਕਿ ਮੈਂ ਵੀ ਇਹਨਾਂ ਕੰਮਾਂ 'ਚ ਆਊਂਗੀ ਮੈਨੂੰ ਤਾਂ ਇੰਨਾ ਕਿਸੇ ਮੈਂ ਅਧਿਆਪਕ ਬਣਨਾ ਟੀਚਰ ਬਣਨਾ ਬਸ ਠੀਕ ਹੈ ਮੇਰਾ ਸ਼ੌਕ ਇੰਨਾ ਕਿਸੇ ਦੇਖੋ ਕਿਸਮਤ ਨੇ ਕਿਵੇਂ ਕਰਵਟ ਲਈ ਵੀ ਉਹਨਾਂ ਦੀ ਡੈਥ ਤੋਂ ਬਾਅਦ ਮੈਂ ਉਸ ਸਥਾਨ ਦੀ ਸੇਵਾ ਸ਼ੁਰੂ ਕੀਤੀ ਕਾਰ ਸੇਵਾ ਵੀ ਕਰਾਈ ਗੁਰਦੁਆਰਾ ਸਾਹਿਬ ਬਣਾਇਆ ਬਾਕੀ ਬਿਲਡਿੰਗਾਂ ਬਣਾਈਆਂ ਸੰਗਤਾਂ ਦਾ ਸਹਿਯੋਗ ਲਿਆ ਅਮਰੀਕਾ ਤੱਕ ਘੁੰਮੀ ਯੂਰਪ ਤੱਕ ਘੁੰਮੀ ਉਹ ਤੋਂ ਬਾਅਦ ਕੀ ਹੁੰਦਾ ਕਿ 1988 ਦੇ ਵਿੱਚ ਹੜ੍ਹ ਆ ਜਾਂਦੇ ਆ ਬਹੁਤ ਜ਼ਿਆਦਾ ਜੀ ਅਤੇ ਉੱਦਾਂ ਮੈਂ ਜਦੋਂ ਬਿਲਡਿੰਗ ਬਣਾਉਣੀ ਸੀ ਗੁਰਦੁਆਰਾ ਸਾਹਿਬ ਦੀ ਅਤੇ ਮੈਂ ਬਹੁਤ ਥਾਵਾਂ 'ਤੇ ਹਰਿਆਣਾ ਪੰਜਾਬ ਚੰਡੀਗੜ੍ਹ ਦਿੱਲੀ ਇੱਕ ਇੱਕ ਘਰ ਦੇ ਵਿੱਚ ਮੈਂ ਗਈ ਸ਼ਰਧਾਲੂਆਂ ਦੇ ਅਤੇ ਸੇਵਾ ਇਕੱਠੀ ਕੀਤੀ ਹਰਮਨ ਪਿਆਰਤਾ ਅੱਛੀ ਬਣ ਗਈ ਕਿਉਂਕਿ ਬਾਬਾ ਪ੍ਰੇਮ ਸਿੰਘ ਦਾ ਨਾਮ ਬੜਾ ਦੁਨੀਆ ਦੇ ਉੱਤੇ ਸਾਰੇ ਵਰਲਡ ਵਿੱਚ ਹੀ ਮੈਂ ਫਿਰ ਜਦੋਂ ਸੇਵਾ ਕਰਦਿਆਂ ਕਰਦਿਆਂ ਗੁਰੂ ਨੇ ਇੰਨੀ ਮਿਹਰ ਕੀਤੀ ਕਿ 1988 ਦੇ ਹੜ੍ਹ ਆ ਗਏ ਉਹਨਾਂ ਹੜ੍ਹਾਂ ਦੇ ਦੌਰਾਨ ਮੈਨੂੰ ਸੰਗਤ ਨੇ ਬਹੁਤ ਜਿੱਦਾਂ ਖਿੱਚ ਪਾਈ ਤਾਂ ਮੈਂ ਬਹੁਤ ਜ਼ਿਆਦਾ ਸੇਵਾ ਦੇ ਵਿੱਚ ਹਿੱਸਾ ਲਿਆ ਫੌਜੀ ਮੰਗਾ ਲਏ 150 ਤਕਰੀਬਨ ਫੌਜ ਦੇ ਬੇੜੀਆਂ ਲੈ ਕੇ ਆ ਗਏ ਫਿਰ ਉਹਨਾਂ ਨੂੰ ਬੇੜੀਆਂ ਰਾਹੀਂ ਖਾਣਾ ਪਹੁੰਚਾਉਣਾ ਲੰਗਰ ਪਹੁੰਚਾਉਣਾ ਜਾਂ ਦਵਾਈਆਂ ਪਹੁੰਚਾਉਣੀਆਂ ਡਾਕਟਰਸ ਲੈ ਕੇ ਲੋਕਾਂ ਦੇ ਘਰਾਂ 'ਚ ਤੱਕ ਗਈ ਦਰਿਆ ਵਿੱਚ ਵੀ ਅਤੇ ਬਈਆਂ ਵਿੱਚ ਫਿਰ ਜਿਸ ਤਰ੍ਹਾਂ ਕੋਈ ਕਿਸਮਤ ਦਾ ਮੂਡ ਆਉਣਾ ਹੁੰਦਾ ਮਤਲਬ ਮੇਰਾ ਇਸ ਗੱਲ ਨਹੀਂ ਸੀ ਕੀਤਾ ਕਿ ਮੈਨੂੰ ਕੋਈ ਮੈਨੂੰ ਲੀਡਰਸ਼ਿਪ ਵਾਲੇ ਪਾਸੇ ਲੈ ਜਾਣਗੇ ਲੋਕ ਇਸ ਤੋਂ ਬਾਅਦ ਕੀ ਹੁੰਦਾ ਕਿ ਉਹ ਸੇਵਾ ਨੂੰ ਵਾਹਿਗੁਰੂ ਨੇ ਕੋਈ ਇੰਨਾ ਫਲ ਲਾਇਆ ਕਿ ਮੈਂ 1989 'ਚ ਇੱਕ ਪਾਰਲੀਮੈਂਟ ਦੀ ਚੋਣ ਆਉਂਦੀ ਹੈ ਅਤੇ ਮੈਂ ਫਿਰ ਉਹਦੇ 'ਚ ਮਦਦ ਕੀਤੀ ਅਕਾਲੀ ਦਲ ਦੀ ਉਦੋਂ ਸਰਦਾਰ ਚਰਨਜੀਤ ਸਿੰਘ ਜੀ ਅਟਵਾਲ ਸਿੰਘ ਚੋਣ ਲੜਦੇ ਸੀ ਇਹਨਾਂ ਨੂੰ ਮੈਂ ਤੁਸੀਂ ਇਹ ਦੇਖੋ ਸਾਰੇ ਮੈਂਬਰਾਂ ਦੀਆਂ MPਾਂ ਦੀਆਂ ਜਿਹੜੇ ਲੜ ਰਹੇ ਸੀ ਉਹਨਾਂ ਦੀਆਂ ਜਮਾਨਤਾਂ ਜ਼ਬਤ ਹੋਈਆਂ ਅਤੇ ਸਾਡੇ ਹਲਕੇ ਦੇ ਵਿੱਚੋਂ 38,000 ਦੀ ਲੀਡ ਮੈਂ ਇਹਨਾਂ ਨੂੰ ਦਵਾਈ ਜੀ ਮਤਲਬ ਇੰਨੀ ਮਿਹਨਤ ਕੀਤੀ ਜੀ ਉਹਦੇ ਨਾਲ ਇਹ ਹੋਇਆ ਕਿ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਸਨ ਸਿਮਰਜੀਤ ਸਿੰਘ ਮਾਨ ਦੇ ਪਿਤਾ ਜੀ ਇਹ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਬਾਬਾ ਜੀ ਵੇਲੇ ਨਾ ਚੋਣਾਂ ਲੜਦੇ ਹੁੰਦੇ ਸੀ ਪਾਕਿਸਤਾਨ 'ਚ ਅਤੇ ਬਾਬਾ ਜੀ ਕਹਿੰਦੇ ਹੁੰਦੇ ਸੀਗੇ ਕਿ ਸਾਰੀ ਸੰਗਤ ਨੂੰ ਕਿ ਤੁਸੀਂ ਨਾ ਇੱਕ ਵੋਟ ਅਤੇ ਇੱਕ ਨੋਟ ਪਾਇਓ ਮਤਲਬ ਬਹੁਤ ਜ਼ਿਆਦਾ ਪ੍ਰੇਰਨਾ ਦਿੰਦੇ ਸੀ ਜੀ ਲੋਕਾਂ ਨੇ ਕਹਿਣਾ ਵੀ ਇਹ ਕੀ ਰਵਾਇਤ ਹੋਈ ਕਿ ਇੱਕ ਵੋਟ ਅਤੇ ਇੱਕ ਨੋਟ ਪਾਓ ਲੀਡਰ ਨੂੰ ਉਹ ਕਹਿੰਦੇ ਸੀਗੇ ਕਿ ਮੈਂ ਤੁਹਾਨੂੰ ਸੱਚ ਦੱਸ ਦਿੰਦਾ ਕਿ ਜੇ ਤੁਸੀਂ ਇਹਦੀ ਮਦਦ ਕਰੋਗੇ ਨਾ ਤਾਂ ਲੀਡਰ ਕਦੀ ਫਿਰ ਕਰਪਸ਼ਨ ਨਹੀਂ ਕਰੂਗਾ ਜੀ ਤੁਸੀਂ ਇਹਨੂੰ ਉਜਾੜਨਾ ਨਹੀਂ ਹੈ ਤੁਸੀਂ ਇਹਨੂੰ ਕਾਇਮ ਕਰਨਾ ਆਪਣੇ ਲੀਡਰ ਨੂੰ ਕਮਜ਼ੋਰ ਨਹੀਂ ਕਰੀਦਾ ਇੱਕ ਇੱਕ ਰੁਪਈਆ ਪਾਓ ਅਤੇ ਇੱਕ ਇੱਕ ਵੋਟ ਪਾਓ ਇੱਕ ਨੋਟ ਦੇ ਨਾਲ ਤੁਸੀਂ ਇਹਨੂੰ ਸਨਮਾਨ ਕਰੋ ਸੱਚੀ ਇੱਦਾਂ ਹੀ ਹੁੰਦੀ ਸੀ ਉਹ ਆਪ ਦੱਸਦੀ ਜੋਗਿੰਦਰ ਸਿੰਘ ਮਾਨ ਵੀ ਜਦੋਂ ਮੈਂ ਚੋਣ ਲੜਦਾ ਸੀ ਤਾਂ ਬਾਬਾ ਜੀ ਨੇ ਇੱਦਾਂ ਕਹਿ ਦੇਣਾ ਲਵਾਣੀ ਸਿੰਘਾਂ ਨੂੰ ਖਾਸ ਕਰਕੇ ਜੀ ਇੱਕ ਵੋਟ ਅਤੇ ਇੱਕ ਨੋਟ ਉਹਨਾਂ ਨਾਰਾ ਹੀ ਹੁੰਦਾ ਸੀ ਇੱਕ ਵੋਟ ਅਤੇ ਇੱਕ ਨੋਟ ਅਤੇ ਕਹਿੰਦੇ ਪਾਉਂਦੇ ਰਹੇ ਅਤੇ ਉਹ ਕਹਿੰਦੇ ਸੀ ਦੇਖੋ ਜੇ ਤੁਸੀਂ ਆਪਣਾ ਲੀਡਰ ਖਰੀਦੋਗੇ ਨਾ ਕੱਲ੍ਹ 1 ਰੁਪਏ ਨਾਲ ਖਰੀਦਣ ਦੀ ਨਹੀਂ ਹੁੰਦੀ ਮਤਲਬ ਕਹਿੰਦੇ ਜੇ ਇਹਨੂੰ ਤੁਸੀਂ ਖਰੀਦੋਗੇ ਤਾਂ ਉਹ ਤੁਹਾਡੇ ਕੰਮ ਕਰੂਗਾ ਅਤੇ ਜੇ ਤੁਸੀਂ ਖਰੀਦੋਗੇ ਫਿਰ ਉਹ ਕੰਮ ਨਹੀਂ ਕਰੇਗਾ ਦੇਖੋ ਕਦੋਂ ਦੀ ਕਿੱਡੀ ਵੱਡੀ ਦੂਰ ਅੰਦੇਸ਼ੀ ਸੀ ਉਹਨਾਂ ਦੀ ਐਜੂਕੇਸ਼ਨ ਲੋਕਾਂ ਨੇ ਲਈ ਸੀ ਫੌਜ ਵਿੱਚ ਗਏ ਟੀਚਰ ਲੱਗੇ ਡਾਕਟਰ ਬਣੇ ਬ੍ਰਿਗੇਡੀਅਰ ਜਨਰਲ ਤੱਕ ਬਣੇ ਇਸ ਕਰਕੇ ਉਹਨਾਂ ਦੀ ਹਰਮਨ ਪਿਆਰ ਤਾਂ ਜ਼ਿਆਦਾ ਸੀ ਹਰ ਕੀ ਪੌੜੀ ਉਹਨਾਂ ਨੇ ਸਾਰੀ ਸੇਵਾ ਕਰਾਈ ਹੋਈ ਹਰ ਕੀ ਪੌੜੀ ਦਰਬਾਰ ਸਾਹਿਬ ਜੀ ਫਿਰ ਮੇਰੇ ਜਦੋਂ ਪਿਤਾ ਜੀ ਸੌਰਵ ਸਾਹਿਬ ਬਣ ਗਏ MLA ਵੀ ਬਣ ਗਏ ਮਿਨਿਸਟਰ ਵੀ ਬਣ ਗਏ ਮੇਰੀ ਜਦੋਂ 91 ਦੀ ਚੋਣ ਆ ਗਈ ਮਤਲਬ ਚੋਣ ਆ ਗਈ 91 ਦੇ ਵਿੱਚ MLA ਦੀ ਵਿਧਾਨ ਸਭਾ ਮੈਂ ਤਾਂ ਸੋਚ ਵੀ ਨਹੀਂ ਸਕਦੀ ਮੈਨੂੰ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਸਾਹਿਬ ਨੇ ਬੁਲਾਇਆ ਤਾਂ ਅਸੀਂ ਚੱਲ ਗਏ ਕਿਉਂਕਿ ਚੰਡੀਗੜ੍ਹ ਬੁਲਾਉਂਦੇ ਹੁੰਦੇ ਸੀ ਅਤੇ ਪਿਆਰ ਕਰਦੇ ਸੀ ਉਹ ਬਰਸੀ 'ਤੇ ਆਉਂਦੇ ਹੁੰਦੇ ਸੀ ਅਸੀਂ ਗਏ ਅਤੇ ਕਹਿੰਦੇ ਕਿ ਬੀਬਾ ਜੀ ਤੁਸੀਂ ਚੋਣ ਲੜੋ ਮੈਂ ਕਿਹਾ ਮੈਂ ਤਾਂ ਕਦੇ ਸੋਚਿਆ ਨਹੀਂ ਕਿ ਮੈਂ ਚੋਣ ਲੜੂੰ ਵੀ ਮੈਂ ਚੋਣ ਨਹੀਂ ਲੜਨੀ ਕਹਿੰਦੇ ਨਹੀਂ ਲੜਾਉਣੀ ਤੁਹਾਨੂੰ ਮੈਂ ਜਵਾਬ ਦੇ ਆਈ ਮੈਂ ਕਿਹਾ ਮੈਂ ਨਹੀਂ ਚੋਣ ਲੜਨੀ ਮੈਨੂੰ ਡਰ ਲੱਗਦਾ ਸੀ ਕਿਉਂਕਿ ਮੈਂ ਕਦੀ ਸੋਚਿਆ ਨਹੀਂ ਸੀ ਮੇਰਾ ਪਿਛੋਕੜ ਜਿਹੜਾ ਸੀ ਉਹ ਪੋਲੀਟਿਕਸ ਨਾਲ ਸੰਬੰਧ ਹੀ ਨਹੀਂ ਸੀ ਇੱਥੇ ਆ ਕੇ ਅਸੀਂ ਪੋਲੀਟਿਕਸ ਦੇਖੀ ਨਹੀਂ ਸੀ ਅਜੇ ਕਿਉਂਕਿ ਆਉਂਦਿਆਂ ਸਾਰ ਪਿਤਾ ਜੀ ਡੈਥ ਹੋ ਗਈ ਹਸਬੈਂਡ ਦੀ ਡੈਥ ਹੋ ਗਈ ਮੇਰੀਆਂ 2 ਬੱਚੀਆਂ ਸੀ ਇੱਕ 1.5 ਸਾਲ ਦੀ ਇੱਕ 6 ਮਹੀਨੇ ਦੀ ਮੈਂ ਤਾਂ ਸੋਚ ਨਹੀਂ ਸਕਦੀ ਜਦੋਂ ਇਹ ਸਾਰੀ ਗੱਲ ਹੋਈ ਤਾਂ ਸਾਡੇ ਲੋਕ ਜਿਹੜੇ ਸੀ ਉਹ ਮੇਰੇ ਦੁਆਲੇ ਹੋ ਗਏ ਕਹਿੰਦੇ ਤੁਸੀਂ ਜਵਾਬ ਕਿਉਂ ਦਿੰਦੇ ਮੈਂ ਕਿਹਾ ਵੀ ਮੈਨੂੰ ਨਹੀਂ ਚੰਗਾ ਲੱਗਦਾ ਮੈਂ ਨਹੀਂ ਚੋਣਾਂ ਲੜਨੀਆਂ ਅੱਛਾ ਇਸ ਤਰ੍ਹਾਂ ਕਰਦੇ ਕਰਦੇ ਚਲੋ ਚਰਚਾ ਚੱਲ ਪਈ ਅਤੇ ਮੈਂ ਉਹਨੂੰ ਜਵਾਬ ਦੇ ਦਿੱਤਾ ਕਹਿੰਦੇ ਨਹੀਂ ਚੋਣ ਲੜਨੀ ਪੈਣੀ ਤੁਹਾਨੂੰ ਮੈਂ ਕਿਹਾ ਤੁਸੀਂ ਜਿਹਨੂੰ ਮਰਜ਼ੀ ਦਵਾ ਲਓ ਟਿਕਟ ਮੈਂ ਮਦਦ ਕਰੂੰ
ਕੁਦਰਤੀ ਤੌਰ ਤੇ ਤੁਸੀਂ ਹੈਰਾਨ ਹੋਵੋਗੇ ਕਿ ਪ੍ਰੋਫੈਸਰ ਦਰਸ਼ਨ ਸਿੰਘ ਜੀ ਉਹ ਜਦਰ ਸ਼੍ਰੀ ਅਕਾਲ ਤਖਤ ਸਾਹਿਬ ਸੀ ਜੀ। ਕਿਸੇ ਦੀ ਗੱਲ ਕਈ ਵਾਰ ਟੁੰਬ ਜਾਂਦੀ ਹੈ ਬੰਦੇ ਨੂੰ। ਉਹ ਆਏ, ਜੰਮੂ ਤੋਂ ਆਏ ਸੀਗੇ ਅਤੇ ਕਹਿੰਦੇ ਕਿ ਰਸਤੇ 'ਚ ਰੁਕਦੇ ਹਾਂ ਕਿਉਂਕਿ ਸਾਡੇ ਕੋਲ ਕੀਰਤਨ ਲਿਆਉਂਦੇ ਹੁੰਦੇ ਸੀਗੇ ਮੇਲੇ ਦੇ ਉੱਤੇ, ਜੋੜ ਮੇਲਾ ਸਾਡਾ ਜਿਹੜਾ ਹੁੰਦਾ ਜੀ ਜੂਨ 'ਚ। ਉਹ ਆ ਕੇ ਅਤੇ ਕਹਿਣ ਲੱਗੇ ਕਿ ਤੁਹਾਨੂੰ ਬੀਬੀ ਜੀ ਪ੍ਰਸ਼ਾਦਾ ਛਕਣਾ ਸੀ, ਪ੍ਰਸ਼ਾਦਾ ਤਿਆਰ ਕੀਤਾ ਵੀ ਬੈਠ ਗਏ। ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਜੀ ਮੈਨੂੰ ਇਸ ਤਰ੍ਹਾਂ ਮਜਬੂਰ ਕਰਦੇ ਆ ਲੋਕ ਅਤੇ ਪਰ ਮੈਂ ਨਹੀਂ ਬਣਨਾ ਚਾਹੁੰਦੀ। ਕਹਿੰਦੇ ਕਾਰਨ ਦੱਸੋ ਕੀ ਹੈ। ਮੈਂ ਕਾਰਨ ਹੈ ਕਿ ਮੈਨੂੰ ਤਾਂ ਡਰ ਬੜਾ ਲੱਗਦਾ, ਲੋਕ ਕਰਪਸ਼ਨਾਂ ਦੀਆਂ ਬੜੀਆਂ ਗੱਲਾਂ ਹੁੰਦੀਆਂ, ਇਹ 'ਚ ਬਦਨਾਮੀ ਬੜੀ ਹੁੰਦੀ ਹੈ, ਲੋਕਾਂ ਨਾਲ ਧੱਕੇ, ਝੂਠੇ ਪਰਚੇ, ਮੈਨੂੰ ਨਹੀਂ ਚੰਗਾ ਲੱਗਦਾ ਵੀ ਐਵੇਂ ਲੁੱਟ ਸੁੱਟ ਜਾਏਗਾ ਕੰਮ। ਅਤੇ ਉਹਨਾਂ ਬੜੇ ਸੋਚ ਸੋਚ ਕੇ ਮੈਨੂੰ ਕਹਿੰਦੇ ਹੈ ਕਿ ਬਾਬਾ ਪ੍ਰੇਮ ਸਿੰਘ ਜੀ ਨੇ ਧਾਰਮਿਕ ਸੇਵਾ ਵੀ ਕੀਤੀ ਅਤੇ ਰਾਜਨੀਤੀ ਵੀ ਕੀਤੀ, ਸਮਾਜ ਦੀ ਵੀ ਕੀਤੀ। ਕਿਉਂਕਿ ਸਾਨੂੰ ਤਾਂ ਅੰਮ੍ਰਿਤ ਛਕਾ ਕੇ ਬਾਬਾ ਜੀ ਨੇ ਸਿੱਖੀ ਜਾਮਾ ਹੀ ਸਾਨੂੰ ਉਹਨਾਂ ਨੇ ਦਿੱਤਾ ਹੋਇਆ। ਪਹਿਲਾਂ ਘੱਗਰੇ ਪਾਉਂਦੇ ਸੀ ਸਾਡੇ ਬਜ਼ੁਰਗ, ਬਹੁਤ ਪੜਦਾਦੇ ਜਿਹੜੇ ਸੀਗੇ, ਘੱਗਰੇ ਬੀਬੀਆਂ ਪਾਉਂਦੀਆਂ ਸੀ, ਉਹ ਧੋਤੀਆਂ ਲਾਉਂਦੇ ਸੀ ਬੰਦੇ। ਇਹ ਸਾਰਾ ਸਿੱਖੀ ਵਾਲੇ ਪਾਸੇ ਨੂੰ ਉਹਨਾਂ ਨੇ ਲਿਆਂਦਾ ਸੀ ਅੰਮ੍ਰਿਤ ਛਕਾ ਕੇ ਸਾਰੀ ਸੰਗਤ। ਤਾਂ ਮੈਨੂੰ ਕਹਿੰਦੇ ਕਿ ਬਾਬਾ ਜੀ ਦੇਖੋ ਸੰਤ ਸੀ ਨਾ। ਮੈਂ ਕਿਹਾ ਹਾਂਜੀ। ਕਹਿੰਦੇ ਉਹਨਾਂ ਨੇ ਵੀ ਤਾਂ ਦੇਖੋ ਦੋ ਵਾਰ MLA ਬਣੇ, SGPC ਦੇ 28 ਸਾਲ ਮੈਂਬਰ ਰਹੇ, ਅਤੇ ਤੁਸੀਂ ਕਦੋਂ ਡਰੀ ਜਾਂਦੇ ਹੋ? ਸਹੁਰਾ ਸਾਹਿਬ ਤੁਹਾਡੇ ਰਹੇ, ਮਿਨਿਸਟਰ ਰਹੇ, MLA ਰਹੇ, ਕੋਈ ਦਾਗ ਤਾਂ ਨਹੀਂ ਨਾ ਉਹਨਾਂ ਦੇ? ਚਿੱਟੀ ਚਾਦਰ ਨੂੰ ਦਾਗ ਲੱਗਣ ਦਿੱਤਾ ਉਹਨਾਂ ਨੇ ਜੀ? ਮੈਂ ਕਿਹਾ ਨਹੀਂ। ਅਤੇ ਕਹਿੰਦੇ ਕਿ ਤੁਸੀਂ ਬਸ ਇਹੀ ਕਹਿੰਦੇ ਹੋ ਕਿ ਕਰਪਸ਼ਨ ਨਹੀਂ ਹੋਣੀ ਚਾਹੀਦੀ, ਆਹ ਨਹੀਂ ਹੋਣਾ ਚਾਹੀਦਾ, ਮੈਨੂੰ ਡਰ ਬੜਾ ਲੱਗਦਾ। ਮੈਂ ਨਹੀਂ, ਨਾਲੇ ਮੈਂ ਕਿਹਾ ਮੈਨੂੰ ਪਤਾ ਨਹੀਂ ਬਹੁਤਾ। ਮੈਂ ਤੂੰ ਸੱਚੀ ਦੱਸਾਂ, ਮੈਨੂੰ ਤਾਂ ਇਹ ਵੀ ਨਹੀਂ ਸੀ ਪਤਾ ਹੁੰਦਾ ਕਿ ਫਰਦਾਂ ਕਿੱਦਾਂ ਲਈਦੀਆਂ, ਦੂਜਾ ਕਿੱਦਾਂ ਕਰੀਦਾ, ਬਹੁਤਾ ਨਹੀਂ ਸੀ ਪਤਾ ਹੁੰਦਾ। ਮੈਂ ਐਵੇਂ ਝੂਠ ਬੋਲਾਂ, ਮੈਂ ਬਿਲਕੁਲ ਅਨਾੜੀ ਸੀ ਜੀ। ਪਹਿਲੀ ਵਾਰੀ ਵੋਟ ਤਾਂ ਮੈਂ ਪਾਈ ਆ ਕੇ ਇੱਥੇ ਇਨ ਲਾਜ ਦੇ ਪਿੰਡ 'ਚ। ਅੱਛਾ। ਮੈਂ ਤਾਂ ਕਦੀ ਵੋਟ ਵੀ ਨਹੀਂ ਸੀ ਪਹਿਲਾਂ ਪਾਈ ਅਨਮੈਰਿਟ ਸਮੇਂ ਦੇ ਉੱਤੇ। ਅਤੇ ਮੈਨੂੰ ਕਹਿੰਦੇ ਕਿ ਨਹੀਂ ਤੁਹਾਨੂੰ ਚੋਣ ਲੜਾਉਣਾ। ਮੈਂ ਕਿਹਾ ਸਿੰਘ ਸਾਹਿਬ ਮੈਂ ਨਹੀਂ ਲੜਨੀ ਚੋਣ। ਕਹਿੰਦੇ ਦੇਖੋ ਗੱਲ ਸੁਣੋ, ਜੇ ਆਪਾਂ ਧਾਰਮਿਕ ਸੋਚ ਵਾਲੇ ਵਿਅਕਤੀ ਅੰਦਰ ਵੜ ਜਾਵਾਂਗੇ ਫਿਰ ਤਾਂ ਸਾਰੇ ਰਾਜਨੀਤੀਵਾਨ ਉਹੀ ਆਉਣਗੇ ਨਾ ਜਿਹੜੇ ਇਹ ਸੋਚਦੇ ਆ ਵੀ ਅਸੀਂ ਲੁੱਟਾਂਗੇ, ਅਸੀਂ ਕਰਪਸ਼ਨ ਕਰਾਂਗੇ, ਅਸੀਂ ਡਾਕੇ ਮਾਰਾਂਗੇ, ਅਸੀਂ ਲੋਕਾਂ ਨਾਲ ਧੱਕੇ ਕਰਾਂਗੇ। ਅਤੇ ਫਿਰ ਜੇ ਤੁਸੀਂ ਤੁਹਾਡੇ ਵਰਗੇ ਡਰ ਕੇ ਅੰਦਰ ਵੜ ਜਾਣਗੇ ਤਾਂ ਫਿਰ ਤਾਂ ਸਮਾਜ ਵਿੱਚ ਇੱਦਾਂ ਦੇ ਹੋਣਗੇ। ਅਤੇ ਜੇ ਤੁਹਾਡੇ ਮਨ 'ਚ ਹੈਗਾ ਕਿ ਇਹ ਨਹੀਂ ਹੋਣਾ ਚਾਹੀਦਾ ਫਿਰ ਤੁਰੋ ਅੱਗੇ ਲੱਗੋ ਜੀ, ਕਰਕੇ ਦੱਸੋ। ਜੈਸੇ ਜਲ ਮੈਂ ਕਮਲ ਲੇਪ, ਕਹਿੰਦੇ ਫਿਰ ਉਹ ਅਵਸਥਾ ਨੂੰ ਤਾਂ ਧਾਰਨ ਕਰਨਾ ਪਊ। ਕਹਿੰਦੇ ਸੰਤ ਪ੍ਰੇਮ ਸਿੰਘ ਨੇ ਚਿੱਟੀ ਚਾਦਰ ਨੂੰ ਦਾਗ ਲੱਗਣ ਦਿੱਤਾ? ਮੈਂ ਕਿਹਾ ਨਹੀਂ। ਕਹਿੰਦੇ ਤੁਹਾਡੇ ਪਿਤਾ ਜੀ ਨੇ ਲੱਗਣ ਦਿੱਤਾ ਸਹੁਰਾ ਸਾਹਿਬ ਨੇ? ਮੈਂ ਕਿਹਾ ਨਹੀਂ। ਅਤੇ ਕਹਿੰਦੇ ਫਿਰ ਤੁਸੀਂ ਕਿਉਂ ਡਰਦੇ ਹਾਂ? ਮੈਂ ਕਿਹਾ ਜੀ ਉਹ ਤਾਂ ਜਿੱਦਾਂ ਮੈਂ ਕਿਹਾ ਉਹ ਤਾਂ ਬੰਦੇ ਸੀਗੇ ਅਤੇ ਬੀਬੀਆਂ ਵਾਸਤੇ ਤਾਂ ਬੜਾ ਔਖਾ ਹੋ ਜਾਣਾ, ਮੈਨੂੰ ਤਾਂ ਬਹੁਤ ਔਖਾ ਲੱਗੂਗਾ। ਕਹਿੰਦੇ ਨਹੀਂ ਨਹੀਂ ਕੁਛ ਨਹੀਂ ਹੁੰਦਾ, ਤੁਸੀਂ ਹਾਂ ਕਰ ਦਿਓ। ਫਿਰ ਮੈਂ ਸੰਗਤ ਇਕੱਠੀ ਕੀਤੀ, ਸੰਗਤ ਇਕੱਠੀ ਕਰਕੇ ਅਤੇ ਮੈਂ ਸੰਗਤ ਨੂੰ ਕਿਹਾ ਕਿ ਜਿਹਨੂੰ ਤੁਸੀਂ ਕਹਿੰਦੇ ਹੋ ਚੋਣ ਲੜਾਓ ਮੈਂ ਤੁਹਾਡੇ ਨਾਲ ਘਰ ਕਰ ਜਾਊਂ। ਉਹ ਕਹਿੰਦੇ ਨਹੀਂ ਜੀ, ਚੋਣ ਤੁਹਾਨੂੰ ਲੜਨੀ ਪੈਣੀ। ਔਰ ਮੇਰੇ 5 ਸਿੰਘ ਇਕੱਠੇ ਹੋ ਗਏ, ਖੜ੍ਹੇ ਹੋ ਕੇ ਮੈਨੂੰ ਕਹਿੰਦੇ ਅਕਿਰਤ ਕਰਨਾ ਉਹ, ਅਸੀਂ ਤੁਹਾਨੂੰ ਤਾਂ ਤਕੜੇ ਕਰ ਰਹੇ ਹਾਂ ਇਸ ਸਥਾਨ 'ਤੇ ਕਿ ਬਾਬਾ ਪ੍ਰੇਮ ਸਿੰਘ ਦਾ ਬੂਟਾ ਜਿਹੜਾ ਉਹ ਜਿੱਦਾਂ ਉਹਨੇ ਛਾਂ ਦਿੱਤੀ ਹੈ, ਜਿੱਦਾਂ ਉਹਨੇ ਫਲ ਦਿੱਤਾ, ਜਿੱਦਾਂ ਉਹਨੇ ਹਵਾ ਦਿੱਤੀ ਹੈ, ਉੱਦਾਂ ਹੀ ਤੁਸੀਂ ਕਰੋ, ਅਸੀਂ ਉਹਦੀ ਥਾਂ 'ਤੇ ਬੂਟਾ ਲਾ ਰਹੇ ਹਾਂ ਤੁਹਾਡਾ। ਚਲੋ ਕੌਮ ਦਾ ਹੁਕਮ ਸੀਗਾ ਜੀ, ਮੈਂ ਮੰਨ ਗਈ। ਜਦੋਂ ਤੁਸੀਂ ਡੇਰੇ ਦੇ ਵਿੱਚ ਸੇਵਾਵਾਂ ਆਪਣੀਆਂ ਦਿੰਦੇ ਹੋ, ਉਸ ਤੋਂ ਬਾਅਦ ਹੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਵੀ ਜੁਆਇਨ ਕਰਦੇ ਹੋ, ਕਿ ਉਹ ਵਿਚਕਾਰ ਦਾ ਜਿਹੜਾ ਸਮਾਂ ਸੀ ਉਹ ਤੁਹਾਡਾ ਟ੍ਰੇਨਿੰਗ ਪੀਰੀਅਡ ਸੀ ਤੁਹਾਡੇ ਲਈ? ਦੇਖੋ ਮੈਂ ਤੁਹਾਨੂੰ ਦੱਸਿਆ ਨਾ, ਉਦੋਂ ਮਾਨ ਸਾਹਿਬ ਨੇ ਚੋਣ ਲੜਾਈ ਸੀ ਮੈਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਦੋਂ ਹੈ ਹੀ ਅੰਮ੍ਰਿਤਸਰ ਦਾਲੀ ਸੀਗਾ ਜੀ। ਉਹ ਵਿਕਾਰ 'ਚ ਉਹਨਾਂ ਨੇ ਚੋਣ ਲੜ ਕੇ ਅਤੇ ਉਦੋਂ ਕੈਂਸਲ ਹੋ ਗਈ ਸੀ ਚੋਣ। ਅੱਛਾ। ਫਿਰ 92 'ਚ ਮੈਂ ਬਾਈਕਾਟ ਕਰਤਾ ਸੀਗਾ, ਫਿਰ 93, 94, 95 ਦਾ ਸਮਾਂ ਨਿਕਲਿਆ ਜਦੋਂ, ਅਤੇ ਮੈਂ ਫਿਰ ਫੋਰਨ ਚਲ ਗਈ, ਅਮੈਰੀਕਾ ਗਈ, ਯੂਰਪ ਚਲ ਗਈ, ਸੇਵਾ 'ਚ ਲੱਗੀ ਰਹੀ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਵੱਡੀ ਬਣਾਈ, ਯਾਦਗਾਰ ਬਣਾਈ, ਦੀਵਾਨ ਹਾਲ ਬਣਾਇਆ, ਉਹਨਾਂ ਚੀਜ਼ਾਂ 'ਚ ਲੱਗੀ ਰਹੀ। ਅਤੇ ਤੀਸਰਾ ਜਿਹੜਾ ਨਾ, ਫਿਰ 96 ਦੀ ਜਦ ਚੋਣ ਆਈ ਹੈ SGPC ਦੀ, ਉਹਦੇ 'ਚ ਫਿਰ ਮੈਨੂੰ ਬਾਦਲ ਸਾਹਿਬ ਨੇ ਫੋਨ ਕੀਤਾ, ਉਦੋਂ ਮੈਂ ਕੈਲੀਫੋਰਨੀਆ ਸੀ। ਮੈਨੂੰ ਕਹਿੰਦੇ ਬੀਬਾ ਜੀ ਵੀ ਤੁਸੀਂ ਕਿੱਥੇ ਹੋ? ਮੈਂ ਕਿਹਾ ਜੀ ਮੈਂ ਅਮੈਰੀਕਾ ਆਈ। ਕਹਿੰਦੇ ਤੁਹਾਨੂੰ ਪਤਾ ਕਿ ਤੁਹਾਡੇ ਸਹੁਰਾ ਸਾਹਿਬ ਮੇਰੇ ਨਾਲ ਮਿਨਿਸਟਰ ਰਹੇ? ਮੈਂ ਕਿਹਾ ਹਾਂਜੀ। ਅਤੇ ਫਿਰ ਕਰਦੇ ਕਰਦੇ ਕਹਿੰਦੇ ਕਿ ਸਾਨੂੰ ਤੁਹਾਡੀ ਲੋੜ ਹੈ। ਮੈਂ ਕਿਹਾ ਜੀ ਮੈਂ ਆਲਰੇਡੀ ਮਾਨ ਸਾਹਿਬ ਦੇ ਨਾਲ ਮਤਲਬ ਹੈਗੀ ਹੈ, ਅਤੇ ਮੈਂ ਤੁਹਾਡਾ ਸਤਿਕਾਰ ਕਰਦੀ ਹਾਂ। ਨਹੀਂ, ਕਹਿੰਦੇ ਤੁਸੀਂ ਵਾਪਸ ਆਓ, ਕਦੋਂ ਆਉਣਾ? ਮਤਲਬ ਇਹਨਾਂ ਨੇ ਮੈਨੂੰ 4-5 ਫੋਨ ਜਰਮਨ 'ਚ ਕੀਤੇ, ਅਮੈਰੀਕਾ 'ਚ ਕੀਤੇ, ਫਿਰ ਮੈਂ ਆਈ। ਜਦੋਂ ਆਈ ਤਾਂ ਇਹਨਾਂ ਨੇ ਮੈਨੂੰ ਬੁਲਾਇਆ, ਲੁਧਿਆਣੇ ਸੀਗੇ,
ਜਗਦੀਸ਼ ਸਿੰਘ ਗਰਚੇ ਦੇ ਘਰ। ਅੱਛਾ। ਮੈਨੂੰ ਕਹਿੰਦੇ ਉੱਥੇ ਆਓ, ਮੈਂ ਚੱਲ ਗਈ ਅਤੇ ਮੈਨੂੰ ਕਹਿੰਦੇ ਤੁਹਾਨੂੰ ਅਸੀਂ SGPC ਚੋਣ ਲੜਾਉਣੀ। ਮੈਂ ਉਹਨੂੰ ਕਿਹਾ ਵੀ ਮੈਂ SGPC ਨਹੀਂ ਲੜਨੀ। ਮੈਂ ਕਿਹਾ ਉਦੋਂ ਨਾ ਦਰਅਸਲ ਮੈਂਬਰਾਂ ਦਾ ਕੋਈ ਪਤਾ ਨਹੀਂ ਸੀ ਹੁੰਦਾ ਬਹੁਤਾ, ਸੱਚਾਈ ਸੀ। ਸਿਰਫ ਗੁਰਚਰਨ ਸਿੰਘ ਟੋੜੇ ਦਾ ਨਾਂ ਸੀਗਾ, ਜਿੱਥੇ ਗੁਰਚਰਨ ਸਿੰਘ ਟੋੜਾ ਪ੍ਰਧਾਨ, ਜੋ ਕਰੇ ਉਹੀ ਕਰੇ। ਮੈਂਬਰਾਂ ਨੂੰ ਤਾਂ ਕੋਈ ਪੁੱਛਦਾ ਨਹੀਂ ਸੀ ਹੁੰਦਾ। ਸਾਡਾ ਵੀ ਇੱਕ ਮੈਂਬਰ ਸੀ ਸਿੱਧਾ, ਜਗਤਾਰ ਸਿੰਘ ਮੁਲਤਾਨੀ, ਉਹ ਕਾਂਗਰਸ ਵਿੱਚ ਮੰਤਰੀ ਰਿਹਾ। ਉਹ ਮੈਂਬਰ ਸੀ ਅਤੇ ਸਾਨੂੰ ਤਾਂ ਅਸੀਂ ਕੋਈ ਕੰਮ ਹੀ ਨਹੀਂ ਸੀ ਕਦੀ ਲਿਆ ਇਲਾਕੇ ਵਾਲਿਆਂ ਨੇ। ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਦਲ ਸਾਹਿਬ ਕਿ ਜਗਤਾਰ ਸਿੰਘ ਮੁਲਤਾਨੀ ਮੈਂਬਰ SGPC, ਉਹਨੂੰ ਕੋਈ ਪੁੱਛਦਾ ਹੀ ਨਹੀਂ। ਅਤੇ ਮੈਂ ਇੰਨਾ ਕੰਮ ਕਰਦੀ ਉੱਥੇ, ਮੈਂ ਇੰਨਾ ਪ੍ਰਚਾਰ ਕਰਦੀ, ਕੀਰਤਨ ਵੀ ਕਰਦੀ ਹਾਂ, ਮੈਂ ਗੁਰਮਤਿ ਦਾ ਪ੍ਰਚਾਰ ਵੀ ਕਰਦੀ ਹਾਂ, ਅਤੇ ਮੈਨੂੰ ਕੀ ਲੋੜ ਮੈਂਬਰ ਬਣਨ ਦੀ, ਮੇਰੇ ਤਾਂ ਪੜ੍ਹੇ ਬੜਾ। ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਦੇਖੋ ਮੇਰੇ ਲੋਕਾਂ ਨੂੰ ਸ਼ੌਕ ਹੈ ਕਿ MLA ਬਣਾਉਣਾ ਅਤੇ ਮਿਨਿਸਟਰ ਬਣਾਉਣਾ, ਮੈਨੂੰ ਤਾਂ ਹੈ ਨਹੀਂ, ਪਰ ਉਹ ਉਹਨਾਂ ਦਾ ਸ਼ੌਕ ਮੈਂ ਕਿੱਦਾਂ ਪੂਰਾ ਕਰੂੰਗੀ। ਕਹਿੰਦੇ ਨਹੀਂ ਨਹੀਂ ਤੁਸੀਂ ਲੜੋ, ਤੁਹਾਡਾ ਅਸੀਂ ਉਹ ਵੀ ਸ਼ੌਕ ਪੂਰਾ ਕਰਦੇ ਹਾਂ। ਜੀ ਤੁਸੀਂ ਇਹ ਦੇਖੋ ਕਿ ਜਦੋਂ ਮੈਨੂੰ ਮੈਂਬਰ SGPC ਦੀ ਉਹਨਾਂ ਟਿਕਟ ਦਿੱਤੀ, ਉਸ ਦਿਨ ਉਹਨਾਂ ਐਲਾਨ ਕਰਤਾ ਜ਼ੋਰ ਨਾਲ ਹੀ, ਆਪੇ ਐਲਾਨ ਮੈਨੂੰ ਆਪਣੀ ਵਰਕਿੰਗ ਕਮੇਟੀ 'ਚ ਕਰਤਾ, ਆਪੇ ਉਹਨਾਂ ਨੇ ਮੈਨੂੰ ਟਿਕਟ ਦਾ ਕਰ ਦਿੱਤਾ। ਮੈਂ ਬੜੀ ਘਬਰਾਈ ਸੀ, ਮੈਂ ਕਿਹਾ ਜਿਹੜੀ ਚੀਜ਼ ਮੈਂ ਨਹੀਂ ਚਾਹੁੰਦੀ ਉਹੀ ਮੈਨੂੰ ਮਿਲਦੀ ਹੈ। ਫਿਰ ਕਹਿੰਦੇ ਕਿ ਕੁਦਰਤੀ ਉਦੋਂ ਸਰਦਾਰ ਸੁਖਜਿੰਦਰ ਸਿੰਘ ਉਹ ਨਿਰਾਸ਼ ਹੋ ਗਿਆ, ਕੁਦਰਤੀ ਉਹਨੇ ਨਿਰਾਜ਼ ਹੋਣਾ ਸੀ, ਉਹਦਾ ਹਲਕਾ ਸੀ। ਉਹਨੇ ਸੋਚਿਆ ਕਿ ਅੱਜ ਜਿਹੜਾ ਬਾਦਲ ਸਾਹਿਬ ਨੇ ਇਹਨੂੰ ਮੈਂਬਰ SGPC ਟਿਕਟ ਦਿੱਤੀ ਹੈ ਨਾ, ਇਟ ਮੀਨਸ ਇਹਨੂੰ ਤਿਆਰ ਕਰ ਰਿਹਾ MLA ਵਾਸਤੇ। ਜੀ ਸ਼ੱਕ ਤਾਂ ਹੁੰਦਾ, ਸਿਆਸੀ ਬੰਦੇ ਸੀ ਉਹ। ਉਹਨਾਂ ਨੇ ਕੀ ਕੀਤਾ, ਉਸੇ ਵੇਲੇ ਮੇਰੇ ਬਰਾਬਰ ਬੰਦਾ ਖੜਾ ਕਰਤਾ, ਹੈ ਨਾ, ਅਤੇ ਉਹਨਾਂ ਹੀ ਮਦਦ ਕਰਨ ਲੱਗ ਪਏ। ਰੁੱਸ ਗਏ ਇਹਨਾਂ ਨਾਲ ਵੀ ਇਹਨਾਂ ਕੋਲੋਂ ਵੀ ਅਸੀਂ ਨਹੀਂ ਹੁਣ ਤੇਰੇ ਨਾਲ ਰਹਿਣਾ। ਇਹ ਘਰ ਵੀ ਗਏ, ਉਹ ਨਹੀਂ ਮੰਨੇ। ਫਿਰ ਜਦੋਂ ਨਾ ਇਹ ਮੇਰੀ ਰੈਲੀ ਸੀ ਉੱਥੇ SGPC ਦੇ ਮੈਂਬਰ ਦੀ, ਇਹ ਰੈਲੀ 'ਤੇ ਗਏ, ਢਿਲਮਾਂ ਰੈਲੀ ਸੀ ਬਹੁਤ ਵੱਡੀ। ਜੀ ਕਹਿੰਦੇ ਕਿ ਮੈਂ ਬੜਾ ਸੋਚਦਾ ਸੀ ਵੀ ਇੱਕ ਮਿਆਂ 'ਚ ਦੋ ਤਲਵਾਰਾਂ ਕਿੱਦਾਂ ਰਹਿ ਸਕਦੀਆਂ। ਕਹਿੰਦੇ ਪਰ ਲੱਕੀ ਬੜੀ ਹੈ, ਬੀਬੀ ਇੰਨੀ ਖੁਸ਼ਕਿਸਮਤ ਹੈ ਕਿ ਲਓ ਮੈਂ ਅੱਜ ਹੀ ਐਲਾਨ ਕਰਦਾ ਵੀ ਹੁਣ ਇੱਕ ਮਿਆਂ 'ਚ ਇੱਕ ਤਲਵਾਰ ਹੀ ਰਹੇਗੀ, ਅਤੇ ਅੱਜ ਹੀ ਮੈਂ ਐਲਾਨ ਕਰਦਾ ਵੀ 97 ਦੀ ਚੋਣ MLA ਦੀ ਵੀ ਲੜੀ। ਤੁਸੀਂ ਦੇਖੋ ਇੱਕ ਸਾਲ ਪਹਿਲਾਂ ਹੀ ਉੱਥੇ ਐਲਾਨ ਕਰਕੇ ਆ ਗਏ, ਮਤਲਬ 6 ਮਹੀਨੇ ਸਤੰਬਰ 'ਚ ਉਹ ਚੋਣ ਸੀਗੀ ਅਤੇ ਫਰਵਰੀ ਦੀ ਚੋਣ ਦੇ ਵਿੱਚ ਹੋਣੀ ਸੀ MLA ਦੀ, ਉੱਥੇ ਐਲਾਨ ਕਰਿਆ। ਇਸ ਤਰ੍ਹਾਂ ਦਾ ਮੇਰਾ ਕੈਰੀਅਰ ਚੱਲਿਆ ਜੀ। ਬਸ ਉਸ ਤੋਂ ਬਾਅਦ ਇਹਨਾਂ ਨੇ ਬੁਲਾ ਕੇ ਮੈਨੂੰ ਘਰੋਂ ਬੁਲਾ ਕੇ ਮੈਨੂੰ ਮਿਨਿਸਟਰ ਵੀ ਬਣਾ ਦਿੱਤਾ, ਵਾਹਿਗੁਰੂ ਦੀ ਕਿਰਪਾ ਨਾਲ। ਉਹ ਵੀ ਮੈਂ 1.5 ਸਾਲ ਕੀਤੀ ਮਿਨਿਸਟਰੀ, ਔਰ ਰੱਜ ਕੇ ਮੈਂ ਕੰਮ ਕੀਤਾ। ਫਿਰ ਮੈਂ ਇੱਥੇ ਹੀ ਸੀ, ਮਿਨਿਸਟਰੀ ਸੀਗੀ ਸਾਡੀ, ਅਤੇ ਇਹਨਾਂ ਨੇ ਚੋਣ ਆ ਗਈ ਪ੍ਰਧਾਨਗੀ ਦੀ। ਤੁਸੀਂ ਹੈਰਾਨ ਹੋਵੋਗੇ, 96 'ਚ ਮੈਂ ਚੋਣ ਲੜਦੀ ਹਾਂ ਸਤੰਬਰ 'ਚ, ਅਤੇ 99 ਦੇ ਵਿੱਚ ਆ ਜਾਂਦਾ ਖਾਲਸੇ ਦਾ 300 ਸਾਲਾ। ਸਿਰਫ ਅਜੇ 2 ਸੀ ਇਜਲਾਸ ਮੈਂ ਅਟੈਂਡ ਕੀਤੇ ਸੀ ਉੱਥੇ ਸ਼੍ਰੋਮਣੀ ਕਮੇਟੀ ਦੇ। ਮੇਰੇ ਖਿਆਲ ਮੈਨੂੰ ਦਫ਼ਤਰਾਂ ਦਾ ਵੀ ਨਹੀਂ ਸੀ ਬਹੁਤਾ ਪਤਾ, ਇੰਨੀ ਅਨਾੜੀ ਸੀ ਮੈਂ ਬਿਲਕੁਲ, ਅਜੇ ਮੈਨੂੰ ਪਤਾ ਫੰਕਸ਼ਨਿੰਗ ਦਾ ਨਹੀਂ ਪਤਾ, ਕੋਈ ਐਡਮਿਨਿਸਟ੍ਰੇਸ਼ਨ ਦਾ ਨਹੀਂ ਸੀ ਪਤਾ। ਅਤੇ ਮੈਨੂੰ ਇਹਨਾਂ ਨੇ ਬੁਲਾ ਕੇ ਮਿਨਿਸਟਰੀ ਤੋਂ ਇੱਥੋਂ ਮੈਨੂੰ ਬੁਲਾ ਲਿਆ ਅੰਮ੍ਰਿਤਸਰ, ਕਹਿੰਦੇ ਉੱਥੇ ਪਹੁੰਚ। ਮੈਂ ਕਿਹਾ ਦੱਸੋ। ਕਹਿੰਦੇ ਤੈਨੂੰ ਅੱਜ ਪ੍ਰਧਾਨ ਬਣਾਉਣਾ। ਮੈਂ ਤਾਂ ਸੱਚੀ ਗੱਲ, ਮੇਰੇ ਅੱਖਾਂ 'ਚ ਹੰਝੂ ਨਿਕਲ ਗਏ। ਮੈਂ ਕਿਹਾ ਬਾਦਲ ਸਾਹਿਬ, ਲੋਕਾਂ ਨੇ ਬੜੀ ਮੁਸ਼ਕਿਲ ਨਾਲ ਮੈਨੂੰ ਕੀ ਮਿਨਿਸਟਰੀ ਬਣਾਈ ਹੈ, ਸ਼ੌਕ ਸੀ ਲੋਕਾਂ ਦਾ, ਅਤੇ ਮੈਂ ਉਹਨਾਂ ਵਾਸਤੇ ਬਣੀ ਹੈ ਵੀ ਅਸੀਂ ਚੋਣ ਲੜੀ ਅਤੇ ਮਿਨਿਸਟਰ ਬਣ ਗਏ, ਤਾਂ ਤੁਸੀਂ ਰਹਿਣ ਦਿਓ, ਕਿਸੇ ਹੋਰ ਨੂੰ ਬਣਾਓ, ਮੈਂ ਨਹੀਂ ਐਡੀ ਵੱਡੀ ਥਾਂ 'ਤੇ ਕਰ ਸਕਦੀ ਕੰਮ। ਮੈਂ ਡਰ ਗਈ, ਸੱਚੀ ਗੱਲ ਹੈ, ਵੀ ਗੁਰੂ ਰਾਮਦਾਸ ਦਾ ਐਡਾ ਘਰ ਹੈ, ਮੈਨੂੰ ਤਾਂ ਸੀਗਾ ਵੀ ਦਰਬਾਰ ਸਾਹਿਬ ਸਾਹਮਣਾ ਕਿੱਦਾਂ ਮੈਂ। ਅਤੇ ਕਹਿੰਦੇ ਤੁਸੀਂ ਫਿਕਰ ਨਾ ਕਰ, ਅਸੀਂ ਤੇਰੇ ਨਾਲ ਹੈ, ਸਾਰੇ ਸਾਰਾ ਪੰਥ ਤੇਰੇ ਨਾਲ ਹੋਏਗਾ, ਤੂੰ ਕਿਉਂ ਘਬਰਾਉਂਦੀ। ਸੋ ਇਹ ਚੀਜ਼ਾਂ ਕਰਕੇ ਤੁਸੀਂ ਦੇਖੋ ਵੀ ਪ੍ਰਧਾਨਗੀ 1.5 ਸਾਲ ਅਜੇ ਮਿਨਿਸਟਰ ਬਣੀ ਨੂੰ ਹੋਏ ਹੈ, ਫਿਰ ਇਹਨਾਂ ਨੇ ਮੈਨੂੰ ਉੱਥੇ ਪ੍ਰਧਾਨ ਬਣਾ ਦਿੱਤਾ, ਔਰ ਸਭ ਤੋਂ ਪਹਿਲਾਂ ਕਿ ਪਹਿਲੀ ਔਰਤ 90 ਸਾਲ ਦਾ ਇਤਿਹਾਸ ਬਣ ਗਿਆ, ਕਿ ਕੋਈ ਸੋਚ ਨਹੀਂ ਸਕਦਾ ਵੀ ਮੈਨੂੰ ਇਹ ਹੁਕਮ ਲਾਣਗੇ। ਪਰਮਾਤਮਾ ਨੇ ਲਾਇਆ ਨਾ, ਗੁਰੂ ਨਾਨਕ ਸਾਹਿਬ ਗੁਰੂ ਰਾਮਦਾਸ ਦੀ ਕਿਰਪਾ ਹੀ ਹੋਈ ਨਾ ਕੋਈ, ਨਹੀਂ ਤਾਂ ਮੇਰੇ ਵਰਗੀਆਂ ਤਾਂ ਕਿੰਨੀਆਂ ਉੱਥੇ 30 ਬੀਬੀਆਂ ਸੀਗੀਆਂ, 30-31 ਬੀਬੀਆਂ ਸੀ, ਕਈ ਪੁਰਾਣੀਆਂ ਵੀ ਸੀ ਵਿੱਚ ਬੈਠੀਆਂ। ਸੋ ਉਹ ਵੀ ਕੀਤਾ, ਫਿਰ ਸਾਰੀਆਂ ਸ਼ਤਾਬਦੀਆਂ ਜਿੰਨੀਆਂ ਤਕਰੀਬਨ ਮਨਾਈਆਂ ਮੇਰੇ ਹੱਥਾਂ 'ਚ ਹੀ ਮੰਨੀਆਂ, ਜਿੰਨੀਆਂ ਸ਼ਤਾਬਦੀਆਂ, ਭਾਵੇਂ ਉਹ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਪੁਰਬ ਸੀ, ਭਾਵੇਂ ਸ਼ਹੀਦਾਂ ਦੇ ਦਿਹਾੜੇ ਸੀ, ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ, ਭਾਵੇਂ ਮੁਕਤਸਰ ਸਾਹਿਬ ਟੁੱਟੀ ਗੰਢੋ ਅਸਥਾਨ ਦੇ ਉੱਤੇ ਭਾਈ ਮਾ ਸਿੰਘ ਦੀ, ਮਾਤਾ ਭਾਗੋ ਦੀ, ਜਾਂ ਜਿੰਨੀਆਂ ਸ਼ਤਾਬਦੀਆਂ ਆਈਆਂ ਤਕਰੀਬਨ ਗੁਰੂ ਰਾਮਦਾਸ ਦੀ, ਗੁਰੂ ਅਮਰਦਾਸ ਜੀ ਦੀ, ਗੁਰੂ ਨਾਨਕ ਸਾਹਿਬ ਜੀ ਦਾ 550 ਸਾਲਾ, ਹਰ ਸ਼ਤਾਬਦੀਆਂ ਦੇ ਉੱਤੇ ਇਸ ਵਾਹਿਗੁਰੂ ਦੀ ਕਿਰਪਾ ਨਾਲ ਦਾਸ ਦੀ ਡਿਊਟੀ ਲੱਗਦੀ ਰਹੀ, ਉਹ ਤਾਂ ਮੈਂ ਕੀਤਾ। ਉਹਨਾਂ ਨੂੰ ਇੰਨਾ ਮੇਰੇ 'ਤੇ ਵਿਸ਼ਵਾਸ ਸੀਗਾ ਵੀ ਇਹ ਇੰਨਾ ਕੰਮ ਕਰੇਗੀ।
बस फिर दूसरी चोन आ गई, फिर तीजी चोन आ गई, फिर चौथी चोन आ गई, फिर दो लड़ियाँ, दूजी लड़ी SCPC की, फिर तीजी लड़ी SCPC की, बस उदों तो चलता आ रहा। तो तकरीबन 4 साल मैं एज ए प्रेजिडेंट काम किया जी। ਵਿਆਹ ਤੋਂ 3 ਸਾਲ ਬਾਅਦ ਤੁਹਾਡੇ ਪਤੀ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਦਾ ਸਮਾਂ ਬਤੌਰ ਔਰਤ ਤੁਹਾਡੇ ਲਈ ਕਿੰਨਾ ਮੁਸ਼ਕਿਲ ਸੀ? ਮੈਂ ਦੇਖਿਆ ਜੀ, ਮੈਨੂੰ ਕੋਈ ਬਹੁਤਾ ਇੱਦਾਂ ਫਰਕ ਨਹੀਂ ਲੱਗਾ। ਅੱਛਾ। ਮੈਨੂੰ ਪਤਾ ਨਹੀਂ ਕੀ ਗੱਲ ਹੈ ਜੀ, ਮੈਨੂੰ ਪਤਾ ਹੀ ਨਹੀਂ ਲੱਗਦਾ ਮੈਂ ਮਰਦਾਂ 'ਚ ਕਿ ਮੈਂ ਔਰਤਾਂ 'ਚ ਜੀ। ਅੱਛਾ, ਮੈਂ ਔਰਤਾਂ 'ਚ ਘੱਟ ਬੈਠੀ, ਲੱਖਾਂ ਮਰਦਾਂ 'ਚ ਹੀ ਕੰਮ ਕੀਤਾ। ਅਤੇ ਇਸ ਗੱਲ ਦੀ ਮੈਂ ਖੁਸ਼ਕਿਸਮਤ ਆਪਣੇ ਨੂੰ ਸਮਝਦੀ ਹਾਂ ਕਿ ਮੈਨੂੰ ਮਰਦਾਂ ਨੇ ਐਵੇਂ ਮੈਂ ਕਹਾਂ ਸਿਰ 'ਤੇ ਬਿਠਾਈ ਰੱਖਿਆ, ਮਤਲਬ ਇੱਜ਼ਤ ਮਾਣ ਤੋਂ ਜੀ ਬਹੁਤ ਸਤਿਕਾਰ ਦਿੱਤਾ, ਰੱਜ ਕੇ ਸਤਿਕਾਰ ਦਿੱਤਾ। ਮੈਂ ਸੋਚ ਨਹੀਂ ਸਕਦੀ ਸੀ, ਮੈਨੂੰ ਕਦੀ ਕਿਸੇ ਦੀ, ਮੈਨੂੰ ਅੱਜ ਤੱਕ ਨਹੀਂ, ਮੈਂ ਸਗਾ ਮੇਰੇ ਤੋਂ ਕਈ ਵਾਰੀ ਦਾਬੀ ਜਾਂਦੇ ਸੀਗੇ, ਡਰ ਜਾਂਦੇ ਸੀ, ਬੀਬੀ ਨੇ ਪਤਾ ਨਹੀਂ ਕੀ ਕਹਿ ਦੇਣਾ। ਬੀਬੀ ਜੀ ਨੇ ਘੂਰੀ ਵੱਟ ਦਿੰਦੀ ਸੀ, ਮੈਂ ਬੋਲ ਵੀ ਦਿੰਦੀ ਸੀ, ਅਤੇ ਜੇ ਕੋਈ ਗੱਲ ਮਾੜੇ ਮੇਰੇ ਸਾਹਮਣੇ ਕਿਸੇ ਦੀ ਅੱਜ ਤੱਕ ਇੱਕ ਵਿਅਕਤੀ ਦੀ ਹਿੰਮਤ ਨਹੀਂ ਪਈ ਕਿ ਮੇਰੇ ਸਾਹਮਣੇ ਕੋਈ ਅਸ਼ਲੀਲ ਗੱਲ ਕਰਜੇ, ਕੋਈ ਨੈਗੇਟਿਵ ਗੱਲ ਕਰਜੇ। ਮੈਨੂੰ ਮਤਲਬ ਇਸ ਗੱਲ 'ਤੇ ਮੈਨੂੰ ਬੜਾ ਸਕੂਨ ਹੈ ਜੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਮੈਨੂੰ ਕਿਸੇ ਵੀ ਥਾਂ ਦੇ ਉੱਤੇ ਮੋਹਰੀਆਂ 'ਚ ਰੱਖਿਆ ਇਹਨਾਂ ਨੇ, ਹਮੇਸ਼ਾ ਪਹਿਲੇ ਨੰਬਰ 'ਤੇ, ਕੋਈ ਗੱਲ ਨਹੀਂ। ਮੈਨੂੰ ਇੰਨਾ ਪਤਾ ਕਿ CM ਸਾਹਿਬ ਦੀ ਸਿਕਿਉਰਿਟੀ ਜਾਂਦੀ ਹੁੰਦੀ ਸੀਗੀ, ਅਤੇ ਸਿਕਿਉਰਿਟੀ ਵਾਲਿਆਂ 'ਚ ਬਹੁਤ ਰਸ਼ ਹੋਣਾ, ਲੱਖਾਂ ਦਾ ਧੱਕੇ ਵੱਜਦੇ ਸੀ। ਉਹਨਾਂ ਨੇ ਕਹਿਣਾ ਬੀਬਾ ਜੀ ਸਿਕਿਉਰਿਟੀ 'ਚ ਲੈ ਲਓ, ਮਤਲਬ ਗਨ ਮੈਨਾਂ ਨੇ ਮੈਨੂੰ ਕਹਿਣਾ, ਆਵਾਜ਼ ਮਾਰ ਕੇ ਕਹਿਣਾ ਬੀਬੀ ਜੀ ਤੁਸੀਂ ਅੱਗੇ ਆ ਜਾਓ ਜੀ। ਮਤਲਬ ਮੈਨੂੰ ਬਹੁਤ ਸਤਿਕਾਰ ਦਿੱਤਾ ਜੀ। ਮੈਂ ਇਸ ਗੱਲ ਤੋਂ ਮੈਂ ਬੜੀ ਸੰਤੁਸ਼ਟ ਹੈ ਕਿ ਆਮ ਪਬਲਿਕ ਨੇ ਵੀ ਜਿੱਥੇ ਵੀ ਗਏ ਹੈ, ਇੱਕ ਤਾਂ ਧਾਰਮਿਕ ਸਥਾਨ ਸੀ, ਇੱਕ ਮੈਂ ਧਾਰਮਿਕ ਪਦਵੀ 'ਤੇ ਰਹੀ ਹਾਂ, ਅਤੇ ਮੈਨੂੰ ਕਦੀ ਮਹਿਸੂਸ ਹੀ ਨਹੀਂ ਹੋਇਆ ਕਿ ਮਰਦ ਅਤੇ ਔਰਤ ਦਾ ਕੋਈ ਫਰਕ ਵੀ ਹੈਗਾ ਜੀ। ਕਦੀ ਕਦੀ ਇੱਦਾਂ ਲੱਗਦਾ ਜਿੱਦਾਂ ਹੁਣ ਮੈਂ ਸਿਆਸਤ ਵਿੱਚ ਹਾਂ, ਅਤੇ ਮੈਂ ਸਿਆਸਤ 'ਤੇ ਬਹੁਤਾ ਜਾਂਦੀ ਨਹੀਂ, ਐਕਚੁਅਲੀ ਮੈਂ ਕਿਸੇ ਘਰਾਂ 'ਚ ਨਹੀਂ ਬਹੁਤਾ ਜਾਂਦੀ। ਕਦੀ ਜਿੱਦਾਂ ਹੁੰਦਾ ਨਾ ਵੀ ਲੀਡਰ ਆਫਿਸ 'ਚ ਬੈਠਦੇ ਹੈ ਕੋਈ ਲੰਬਾ ਲੰਬਾ ਸਮਾਂ, ਉਹ ਮੈਂ ਘੱਟ ਕੀਤਾ, ਕੰਮਾਂ ਨਹੀਂ ਮੈਂ ਗਈ। ਜੇ ਕਿਤੇ ਗਈ ਤਾਂ ਕੰਮ ਨਾ ਗਈ, ਜੇ ਮੈਂ ਕਿਤੇ ਗਈ ਹੂੰ ਤਾਂ ਦੁੱਖ ਸੁੱਖ 'ਚ ਗਈ ਹੋਊਂਗੀ। ਅੱਬਲ ਤਾਂ ਮੈਂ ਬਹੁਤ ਲੀਡਰਸ ਦੇ ਘਰਾਂ 'ਚ ਗਈ ਨਹੀਂ, ਸਿਰਫ CM ਸਾਹਿਬ ਕੋਲ ਜਾਈਦਾ ਸੀਗਾ, ਉਹ ਵੀ ਉਹਨਾਂ ਕੋਲ ਕੰਮ ਲੈ ਕੇ ਜਾਣਾ, ਔਰ ਜਿੰਨਾ ਟਾਈਮ ਉਹਨਾਂ ਨੇ ਪਹਿਲਾਂ ਟਾਈਮ ਫਿਕਸ ਕਰ ਲੈਂਦੀ ਸੀ ਵੀ ਮੈਂ ਆ ਰਹੀ ਹਾਂ, ਉਹਨਾਂ ਨੇ ਕਿਹੜਾ 9 ਵਜੇ ਆ ਜਾਓ, ਜਾਂਦਿਆਂ ਕੰਮ ਕਰਾਉਣਾ, ਅਤੇ ਸਾਰਿਆਂ ਨੇ ਹੱਸਣਾ, ਕਹਿੰਦੇ ਬੀਬੀ ਜੀ ਪਿੱਛੋਂ ਆਏ ਆ, ਫਟਾਫਟ ਕੰਮ ਕਰਾ ਕੇ ਚਲ ਗਏ। ਮਤਲਬ ਮੇਰੀ ਆਦਤ ਸੀਗੀ ਕਿ ਮੈਂ ਪਹਿਲਾਂ ਟੈਲੀਫੋਨ 'ਤੇ ਕਹਿੰਦੀ ਸੀ ਵੀ ਮੈਂ ਬਾਦ ਸਾਹਿਬ ਮਿਲਣਾ, ਉਹ ਕਹਿੰਦੀ ਸੀ 9 ਵਜੇ ਆ ਜਾਓ। ਮਤਲਬ ਕਦੀ ਮੈਨੂੰ ਪਤਾ ਨਹੀਂ, ਮੈਨੂੰ ਆਪਣੇ ਆਪ ਨੂੰ ਲੱਗਦਾ ਕਿ ਮੈਂ ਜਾਂ ਤਾਂ ਮੇਰਾ ਬੈਲੈਂਸ ਆਫ ਮਾਇੰਡ ਹੀ ਇੱਦਾਂ ਦਾ ਹੋ ਗਿਆ ਕਿ ਮੈਨੂੰ ਪਤਾ ਹੀ ਨਹੀਂ ਲੱਗਦਾ ਕੋਈ, ਨਾ ਮੈਨੂੰ ਬਹੁਤਾ ਦੁੱਖ ਦਾ ਪਤਾ ਲੱਗਦਾ, ਨਾ ਮੈਨੂੰ ਕੋਈ ਬਹੁਤ ਤਕਲੀਫ ਦਾ ਪਤਾ ਲੱਗਦਾ, ਬਸ ਵਾਹਿਗੁਰੂ ਦੀ ਕਿਰਪਾ ਹੀ ਹੈ। ਤੁਸੀਂ SGPC ਦੇ ਪ੍ਰਧਾਨ ਰਹਿੰਦੇ ਹੋਏ, ਔਰਤਾਂ ਦੇ ਕੀਰਤਨ ਦੇ ਲਈ ਵੀ ਹਮਾਇਤੀ ਰਹੇ ਹੋ ਦਰਬਾਰ ਸਾਹਿਬ ਦੇ ਵਿੱਚ, ਤੁਸੀਂ ਅਹਿਦ ਵੀ ਲਿਆ। ਦੇਖੋ ਮੈਂ ਇੱਕ ਤੋਂ ਤੁਹਾਨੂੰ ਮੰਨਣਾ ਪਏਗਾ ਕਿ ਜਿਹੜੇ ਧਰਮ ਪ੍ਰਚਾਰਕ ਬੀਬੀਆਂ ਨੇ ਉਹਨਾਂ ਨੂੰ ਮੈਂ ਭਰਤੀ ਕੀਤਾ ਉੱਥੇ, ਨਹੀਂ ਤਾਂ ਪਹਿਲਾਂ ਪ੍ਰਚਾਰਕ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿੱਚ ਵੀ ਲੇਡੀਜ਼ ਨਹੀਂ ਸੀ, ਲੜਕੀਆਂ ਦੀ ਭਰਤੀ ਵੀ ਮੈਂ ਹੀ ਸ਼ੁਰੂ ਕੀਤੀ। ਪਹਿਲਾਂ ਡਰਦੇ ਹੁੰਦੇ ਸੀਗੇ ਕਿ ਲੜਕੀਆਂ ਦੀ ਭਰਤੀ ਨਹੀਂ ਕਰਨੀ, ਅਤੇ ਮੈਨੂੰ ਕਿਹਾ ਜੇ ਲੜਕੀ ਪੜ੍ਹੀ ਲਿਖੀ ਹੈ, ਜੇ ਲੋੜਵੰਦ ਹੈ, ਕੋਈ ਵਿਡੋ ਹੈ, ਉਹ ਸੇਵਾ ਦਾ ਕਰਨੀ ਚਾਹੁੰਦੀ ਹੈ, ਜੋ ਕੁਛ ਆਪਾਂ ਕਿਉਂ ਨਾ ਟਾਈਮ ਦੇਈਏ ਉਹਨੂੰ। ਉਹ ਵੀ ਭਰਤੀ ਤਕਰੀਬਨ ਮੇਰੇ ਵੱਲੇ ਸ਼ੁਰੂ ਹੋਈ, ਪਹਿਲਾਂ ਕੋਈ ਹੁੰਦਾ ਹੋਏਗਾ, ਮੈਂ ਕਹਿ ਨਹੀਂ ਸਕਦੀ ਵੀ ਅਰਲੀ ਟਾਈਮ ਹੀ, ਸਕੂਲਾਂ ਕਾਲਜਾਂ 'ਚ ਤਾਂ ਹੈ ਸੀ, ਪਰ ਉੱਥੇ ਜਿਹੜੀ ਭਰਤੀ ਸੀ ਨਾ ਜੀ, ਸ਼੍ਰੋਮਣੀ ਕਮੇਟੀ ਅੰਦਰ ਪਹਿਲਾਂ ਚਰਚਾ ਵੀ ਹੋਈ ਇਸ ਗੱਲ ਦੀ ਵੀ ਜੀ ਦੇਖੋ ਕਈ ਗੱਲਾਂ ਐਸੀਆਂ ਹੋ ਜਾਂਦੀਆਂ, ਬੜਾ ਨਾਜ਼ੁਕ ਜਿਹੀ ਜਗ੍ਹਾ ਹੈਗੀ ਹੈ, ਧਰਮ ਦਾ ਸਥਾਨ ਹੈ, ਕੋਈ ਗੱਲ ਹੋ ਜਾਂਦੀ ਹੈ, ਅਤੇ ਮੈਂ ਕਿਹਾ ਫਿਰ ਜੇ ਔਰਤ ਕਰਕੇ ਹੁੰਦੀ ਹੈ ਤਾਂ ਮਰਦ ਕਰਕੇ ਵੀ ਤਾਂ ਹੁੰਦੀ ਹੈ ਨਾ ਜੀ। ਫਿਰ ਇਹਨਾਂ ਕੀਰਤਨ ਦੀ ਗੱਲ ਆ ਗਈ, ਢਾਡੀ ਲੜਕੀਆਂ ਵੀ ਭਰਤੀ ਕੀਤੀਆਂ ਜੀ, ਢਾਡੀ ਲੜਕੀਆਂ ਭਰਤੀ ਕੀਤੀਆਂ, ਪ੍ਰਚਾਰਕ ਭਰਤੀ ਕੀਤੀਆਂ। ਫਿਰ ਜਦੋਂ ਇੱਥੇ ਆਈ ਗੱਲ ਕੀਰਤਨ ਦੀ, ਕੀਰਤਨ ਦੀ ਗੱਲ ਵੀ ਮੈਂ ਹੀ ਅਖਬਾਰ 'ਚ ਵੀ ਮੈਂ ਦਿੱਤਾ ਸੀਗਾ ਵੀ ਲੜਕੀਆਂ ਕੋਈ ਪਰਿਪੱਕ ਜਿਹੜੇ ਜਥੇ ਹੋਣ ਅਤੇ ਉਹ ਕੰਟੈਕਟ ਕਰਨ, ਪਰ ਚਲੋ ਨਹੀਂ ਆਈਆਂ। ਮੈਂ ਐਵੇਂ ਇਹ ਨਹੀਂ ਕਹਿਣਾ ਕਿ ਇਹ ਠੀਕ ਹੈ, ਕਈ ਵਾਰੀ ਮੈਂ ਦੇਖਿਆ ਜੀ ਸਿਆਸਤ ਵਿੱਚ ਲੋਕ ਬਿਆਨ ਦਿੰਦੇ ਹੈ ਵੀ ਇੱਦਾਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ, ਪਰ ਜਦ ਤੱਕ ਤੁਹਾਡੇ ਕੋਲ ਕੋਈ ਸਪਲਾਈ ਨਹੀਂ ਕਿਸੇ ਚੀਜ਼ ਦੀ, ਡਿਮਾਂਡ ਹੀ ਨਹੀਂ ਤੁਹਾਡੇ ਕੋਲ ਆਈ, ਤੁਸੀਂ ਕੀ ਕਰੋਗੇ? ਫਿਰ ਵੀ ਮੈਂ ਨਾ ਜੀ ਜਿੰਨੀਆਂ ਸ਼ਤਾਬਦੀਆਂ ਮਨਾਈਆਂ ਜਾਂ ਜਿਹੜੇ ਸਮਾਗਮ ਹੋਏ ਆ, ਮੰਜੀ ਸਾਹਿਬ ਦੀਵਾਨ ਹਾਲ 'ਚ ਮੈਂ ਇਸਤਰੀ ਸੰਮੇਲਨ ਕਰਾਉਂਦੀ ਰਹੀ, ਕਿਉਂਕਿ ਉਹ ਮੇਨ ਜਿਹੜੀ ਅਸਥਾਨ ਹੈ ਨਾ ਜੀ ਦਰਬਾਰ ਸਾਹਿਬ ਦਾ, ਸ਼੍ਰੀ ਦਰਬਾਰ ਸਾਹਿਬ ਦਾ, ਹਰਿਮੰਦਰ ਸਾਹਿਬ ਦਾ ਮੇਨ ਸਟੇਜ ਜਿਹੜੀ ਹੈ ਜੀ, ਮੰਜੀ ਸਾਹਿਬ ਦੀਵਾਨ ਹਾਲ ਹੈ, ਔਰ ਮੇਰੇ ਤੋਂ ਪਹਿਲਾਂ ਤਾਂ ਉੱਥੇ ਕੋਈ ਵੀ ਨਹੀਂ ਕਰਨ ਦਿੰਦਾ ਜੀ। ਇਹ ਤਾਂ ਮੈਂ ਹੀ ਇਸਤਰੀ ਸੰਮੇਲਨ ਕਰਾਏ ਉੱਥੇ, ਸਾਰਾ ਦਿਨ ਕੀਰਤਨ ਕਥਾ, ਤਾਂਤੀ ਸਾਜਾਂ ਨਾਲ ਕੀਰਤਨ ਲੜਕੀਆਂ ਨੇ ਕੀਤਾ, ਕਥਾ ਕੀਤੀ। ਇੱਕ ਵਾਰੀ ਮੈਨੂੰ ਥੋੜ੍ਹਾ ਜਿਹਾ ਜ਼ਰੂਰ ਮਹਿਸੂਸ ਹੋਇਆ ਸੀ ਕਿ ਉਦੋਂ ਸਿੰਘ ਸਾਹਿਬ ਜਿਹੜੇ ਹੱਡ ਗ੍ਰੰਥੀ ਸਨ,
उन्होंने बड़ा इतराज़ किया बीबिया मैं क्या भी अज कीर्तन भी तुसी अज कीर्तन तो होना ही होना प्रचार भी होना जी। पर अज तुसी ताबिया भी तुसी बैठना तो अरदास भी तुसी करनी। उन्होंने इन्नी तकलीफ हुई जी इन्नी तकलीफ उस दिन मेरा पारा बहुत चढ़िया जी। लड़की नूं ताबिया तो उठाओ मैं उन्होंने कहा कि जी लड़की तुहाडी ये प्रचारक है इन्हें सिक्ख्या भी जदों गुरु ग्रंथ साहिब दी शरण च बैठ के सिक्ख्या फिर जो बाहर भी जाती है उत्थे ताबिया ते बह के कथा करती है तुसीं ये दसो भी इत्थे बैठन च की हर्ज है। कहिंदे सिर दरबार साहब की स्टेज है जी ते मैं कहा सिर दरबार साहब च अंदर नहीं बैठ सकती ते बाहर ते बैठन दिओ। मतलब उस वेले थोड़ा जिहा मैं महसूस किया सीगा कि इत्थे धक्का हो रहा यह नहीं होना चाहिए सी क्योंकि सिख रहत मर्यादा च पहला ही लिखा हुआ भी कीर्तन कौन कर सकता। वो कहिंदे सिख तो सिख की डेफिनेशन की है कहते औरत ज मर्द जो गुरु ग्रंथ साहब मनता हो जी तो वह मैं उन्होंने कहती सी मैं दसो भी तुम क्यों कहें उदा एक पास रोज़ उपदेश देंदे हो सो क्यों मनता की है जित जमै राजान एक पास कहते औरत मान है पुत्र निशान है दौलत गुरु साहब की गल्ला करते हो दूजे पास तुम इन्ना औरत नफरत करोगे तो चंगा कि लगेगा। सो लड़कियों वास्ते मैं तो गुरमत केंद्र खोलने वास्ते भी कहता सिख मिशरी कॉलेज कला लड़कियों वास्ते होएगा तरन तरन की बिल्डिंग आ पिछे मैं किया फिर मैंने ला ही दिता ये कहते पुठे पासे लग जाती। 27 साल के करियर दे विच बीबी जी थानू पोलिटिकल तौर पर सपोर्ट किसती रही? वैसे तो पार्टी ने साथ ही रखिया इलाके की गल करते हो पोलिटिकली पुछदी हां पोलिटिकली तो मैं पार्टी की होंगी है जी पार्टी विच मैं डिसिप्लिन बड़ा दिखाया मैं मेहनत बड़ी की और इत्थे दी कल्ला पंजाब च तुसीं हैरान होवोगे जदों हरियाणे च चोण हुंदी सी ना जी हरियाणे च ते सरदार प्रकाश सिंह बादल नूं चटाला साहब नूं पुछदे हुंदे सी वी तैनूं किहड़े किहड़े लीडर भेजां चोणां च ते उह कहिंदे हुंदे सी मैनूं कल्ली बीबी जगीर कौर भेज दिओ जी। कहिंदे क्यों कहिंदे बस इह जो जांदी ना सिक्खां दे पिंडां च इह इतिहास दीआं गल्लां कर करके रवा दिंदे आ लोक वोटा बड़िया पैंदियां मैनूं मतलब कहने तो भाव कि मैं हरियाणे च भी बड़ा काम किया दिल्ली च बड़ा काम किया दिल्ली च भी धार्मिक जो चोण हुंदी सी उदों भी मैनूं बुला लैंदे सी वी बीबी जी नूं भेजो इत्थे। मतलब मेरी किस्मत चंगी रही है कि मैनूं तकरीबन सारिया ने साथ बड़ा दिता तो स्पैशली मैं कहा वड्डे बादल साहब ने मेरे सिर पर उदों हाथ पत रखे हाथ रखे शाबाश देंदे सी कोई काम करती सी भी बहुत अच्छा माण वह माण समझते सके तो मैनू लगता सी कि मेरे रस्तकार करते हैं तो मैं होर ज़्यादा तो ज़्यादा जो जिम्मेवारी देंदे सी मैं ज़्यादा ही काम करती सी ज़्यादा ही काम करती सी इलाके विच ते पब्लिक दी मेरे इलाके दे लोकां दी बहुत सपोर्ट रही मैनू कोई महसूस ही नहीं होया कि मैं इकली हाँ घर च जी। जो तुसी एस जी बी सी के प्रधान से उदो जथेदार पूरन सिंह होरां दे नाल भी काफ़ी विवाद रहा नानकशाही कैलेंडर नूं लैके इत्थों तक गल्लां चलियां कि बीबी जी नूं छेक देना चाहिए है वो की किस्सा सी वो जरूर क्योंकि बहुत पता नहीं है। मैं पहली बार प्रधान बनी सी उदों ते 2000 दे विच जदों ना अजे तक तुसी ये देखो कि मैं मार्च विच बनदी हां जी दसंबर दे विच छोटे साहबजादे वड्डे साहबजादे शहीदी दिहाड़े सीगे उधरों मैं क्या ये 2000 की गल ही है हाँ जी तो असी फिर किया कि बैठे मीटिंग की उस मीटिंग दे विच विचार की गई कि उदन ही 27 दिसंबर नूं आ गया सी गुरु गोबिंद सिंह आगमन पुरब जी सारे कहन लगे कि आपां ते गुरमत समागम ही करने सगा वध हो जाण इक्को दिन विच जरूर विराग दे भावें उह देखो असी सारा कुछ कहने हैं कि इहदे च कोई शहीदी होवे उह भी साडी चढ़दी कला वास्ते ही है प्रकाश होवे तां भी साडा चढ़दी कला दा ही है इह नहीं कोई गल हैगी पर फिर भी जदों वो दिहाड़े होंदे आ ना जी असी वो जिन्ने चावां दे नाल प्रकाश मनाउने आ दूजे पासे से मायूस भी होंदे आ बिल्कुल जे छोटे साहबजादे दी शहीदी दे दिहाड़े ते जाईदा मेरा ख्याल है कि अजे फतेहगढ़ साहब दी जूझ ही वड़दे आ बिल्कुल अखां चंजू निकलदे आ असीं कहा भी उत्थे जदों असी चढ़दी कला वाली बाणी पढ़नी है इत्थे विराग दे भी शब्द होंदे आ इत्थे शहीदां दे दिहाड़े दे उत्ते शहीदी दे चढ़दी कला दे शब्द होंदे आ पर चलो इहनूं आपां थोड़ा वक्खरा कर लईए मनाउणा ते दिहाड़ा ही है असी पास कर दिता एग्जैक्टिव की मीटिंग दे विच भी ये नानकशाही कैलेंडर विच 5 जनवरी नूं मिथिया होया गुरु गोबिंद सिंह आगमन पुरब ते असी कहा सी उहदे अनुसार मना लईए असी ऐलान कर दिता एग्जैक्टिव की मीटिंग दे विच भी 5 जनवरी नूं ये नानकशाही कैलेंडर दे अनुसार 5 जनवरी नूं ये प्रकाश दिहाड़ा मनाया जाऊ। ज्ञानी पूरन सिंह जी इत्थों चल गए नागपुर वाहगुरु जानता उन्होंने मन च की आई मैं तो वैसे ही रस्ते चंडीगढ़ नूं आ रही सी ते मैनूं एक पत्रकार का फोन आया कि बीबी जी मैं क्या की होया कहिंदे तुहानूं सिंह साहब ने छेक दिता मैं कहा कादे वास्ते कहिंदे गूने हो गए नागपुर
ਤੇ ਉੱਥੋਂ ਸਾਨੂੰ ਇੱਕ ਫੈਕਟਸ ਆਈ ਹੈ ਕਿ ਬੀਬੀ ਜਗੀਰ ਕੌਰ ਨੂੰ ਸਿੱਖ ਕੌਮ ਸਿੱਖੀ ਵਿੱਚੋਂ ਛੇਕਿਆ ਜਾਂਦਾ ਜੀ। ਮੇਰੀ ਤਾਂ ਇੱਕਦਮ ਤੋਤੀ ਉੱਡ ਗਈ ਕਿ ਮੈਨੂੰ ਕਾਹਤੋਂ ਛੇਕ ਦਿੱਤਾ। ਫਿਰ ਅਸੀਂ ਉੱਥੇ ਬੈਠ ਕੇ ਅਤੇ ਉੱਥੇ ਮੈਂ ਬਣਾਇਆ ਕਿ ਬਹੁਤ ਮਾੜੀ ਗੱਲ ਹੋਈ ਹੈ, ਚਲੋ ਸਾਰੀ ਸੋਚਣ ਲੱਗੀ। ਮੈਂ ਕਿਹਾ ਕੋਈ ਕੁਰਾਹਤ ਤਾਂ ਕੋਈ ਕੀਤੀ ਨਹੀਂ, ਕੋਈ ਮੈਂ ਇੱਦਾਂ ਦੀ ਗੱਲ ਵੀ ਨਹੀਂ ਮਰਿਆਦਾ ਦੇ ਖਿਲਾਫ ਕੀਤੀ, ਗੱਲ ਕੀ ਹੋਈ ਹੈ। ਫਿਰ ਪਤਾ ਲੱਗਾ ਕਿ ਉਹਨੇ ਕਿਹਾ ਕਿ ਇਹਨੇ ਆਹ ਕਿਉਂ ਕਿਹਾ ਵੀ ਪ੍ਰਕਾਸ਼ ਦਿਹਾੜਾ ਜਿਹੜਾ 5 ਜਨਵਰੀ ਨੂੰ ਮਨਾਇਆ ਜਾਊ। ਮੈਂ ਕਹੀ ਕੋਈ ਕੁਰਾਹਤ? ਕਹਿੰਦੇ ਨਾਨਕ ਸ਼ਾਹੀ ਕੈਲੰਡਰ ਕਿਉਂ ਲਾਗੂ ਕਰਤਾ ਜੀ, ਤੁਸੀਂ ਇਹ ਦੇਖੋ ਵੀ ਕਿੱਥੇ ਸਿੱਖ ਕੌਮ ਦੀ ਸਾਡੀ ਬਦਕਿਸਮਤੀ ਹੈ ਜੀ। ਵੀ ਅਸੀਂ ਬਿਨਾਂ ਮਤਲਬ ਤੋਂ ਸਿੱਖੀ ਤੋਂ ਛੇਕਣ ਦਾ ਮਤਲਬ ਹੀ ਨਹੀਂ ਸਮਝਦੇ। ਸਿੱਖੀ 'ਚ ਕੌਣ ਕੱਢ ਸਕਦਾ ਜੀ ਬਾਹਰ? ਬਹੁਤ ਵੱਡੀ ਕੁਰਾਹਤ ਹੋ ਜੇ ਫਿਰ ਬੰਦੇ ਨੂੰ ਇਹ ਸਜ਼ਾ ਦਿੱਤੀ ਜਾਂਦੀ। ਚਲੋ ਖੈਰ ਮੈਂ ਉਹ ਮੰਨੀ ਨਹੀਂ, ਮੈਂ ਪੂਰੀ ਜੱਦੋਜਹਿਦ ਕੀਤੀ ਅਤੇ ਉਦੋਂ ਕੁਦਰਤੀ ਨਵੇਂ ਸ਼ਹਿਰ ਦੀ ਚੋਣ ਆ ਗਈ ਕਰੀਆ ਸਾਹਿਬ ਦੀ, ਅਤੇ ਫਗਵਾੜੇ ਬੈਠੇ ਮੀਟਿੰਗ ਕਰ ਰਹੇ ਸੀ। ਮੈਨੂੰ ਸਾਰੀ ਲੀਡਰਸ਼ਿਪ ਕਹਿਣ ਲੱਗੇ, ਵੱਡੇ ਵੀ, ਸੀ ਐੱਮ ਸਾਹਿਬ ਵੀ, ਕਿ ਤੁਸੀਂ ਇੱਦਾਂ ਕਰੋ ਕਿ ਜੇ ਪੇਸ਼ ਹੋਣਾ ਤਾਂ ਗੁਰਮਤ ਅਨੁਸਾਰ ਦੇਖਿਓ ਵੀ ਤੁਸੀਂ ਗਲਤੀ ਨਾ ਕਰਿਓ। ਐਵੇਂ ਮੈਨੂੰ ਕੋਈ ਮਜ਼ਬੂਰ ਨਹੀਂ ਕੀਤਾ ਉਹਨਾਂ ਨੇ ਜੀ। ਕਹਿੰਦੇ ਗੁਰਮਤ ਪਹਿਲਾਂ ਰੱਖਿਓ। ਮੈਂ ਕਿਹਾ ਜੀ ਮੈਂ ਗਲਤ ਨਹੀਂ ਕਰਨਾ, ਮੈਂ ਪੇਸ਼ ਨਹੀਂ ਹੋਣਾ। ਜੇ ਮੈਂ ਪੇਸ਼ ਹੋਣਾ ਤਾਂ ਮੈਂ ਖੜੀ ਹੋ ਕੇ ਪਹਿਲਾਂ ਉਹਨੂੰ ਪੁੱਛਣਾ ਕਿ ਦੱਸੋ ਵੀ ਪੰਜ ਪ੍ਰਧਾਨੀ ਪ੍ਰਣਾਲੀ ਦਾ ਕੀ ਮਤਲਬ ਹੈ। ਫਿਰ ਚਲੋ ਲੰਬੀ ਕਹਾਣੀ ਹੈ, ਅਖੀਰ ਕੀ ਆਇਆ ਕਿ ਮੈਂ 28 ਦਿਨ ਵਾਸਤੇ ਇਕਾਂਤ ਵਾਸਤੇ ਚਲੀ ਗਈ। ਚੋਣ ਸੀ, ਮੈਨੂੰ ਕਹਿੰਦੇ ਜੀ ਤੁਹਾਨੂੰ ਲੋਕ ਯਾਦ ਕਰਦੇ ਹੈ, ਉਹ ਬਾਦਲ ਸਾਹਿਬ ਚਾਹੁੰਦੇ ਸੀ ਨਾ ਜਾਵੇ ਜੀ, ਵੀ ਕਿਤੇ ਲੋਕ ਫਿਰ ਸਵਾਲ ਜਾਓ ਨਾ ਸਟੇਜਾਂ 'ਤੇ ਕਰਨਾ ਪੜੇ, ਛੇਕੀ ਹੈ ਤਾਂ ਤੁਸੀਂ ਕਿੱਦਾਂ ਲਿਆ ਇਹਨੂੰ, ਕੁਦਰਤੀ ਨੈਗੇਟਿਵ ਨਾ ਹੋ ਜੇ। ਮੈਂ ਕਿਹਾ ਵੀ ਜੇ ਨਹੀਂ ਜਾਣਾ ਤਾਂ ਮੈਂ ਫਿਰ 19 ਚਿਰ ਤੱਕ ਆਪਣੀ ਮੈਂ ਗੁਰੂ ਸਾਹਿਬ ਦੀ ਗੋਦ ਵਿੱਚ ਬੈਠਾਂਗੀ। ਜਿਸ ਘਰ 'ਚ ਪ੍ਰਕਾਸ਼ ਸੀਗਾ ਮੈਂ ਉੱਥੇ ਚੱਲ ਕੇ ਰਿਹਾ, ਵੀ ਕਿਸੇ ਨੂੰ ਨਹੀਂ ਸੀ ਪਤਾ ਮੈਂ ਕਿੱਥੇ ਹਾਂ। 28 ਦਿਨ ਮੈਂ ਇਕਾਂਤਵਾਸ 'ਚ ਰਹੀ, ਕਿਸੇ ਨੂੰ ਪਤਾ ਹੀ ਨਹੀਂ ਸੀ ਕਿ ਮੈਂ ਕਿੱਥੇ ਹਾਂ। ਲੋਕ ਹੈਰਾਨ ਹੁੰਦੇ ਸੀ, ਲੋਕ ਸੰਗਰੂਰ ਤੋਂ ਆ ਕੇ ਕੋਈ ਸਿੰਘਾਂ ਨੂੰ ਧਰਨਾ ਲਾਤਾ ਸਾਡੇ ਬਿੱਗ ਵੱਲ, ਕਹਿੰਦੇ ਬੀਬੀ ਦੱਸੋ ਕਿੱਥੇ ਆਇਆ ਕਿੱਥੇ ਹੈ। ਅਤੇ ਚਲੋ ਨਿਕਲ ਗਿਆ, ਜਦੋਂ ਰਿਜ਼ਲਟ ਨਿਕਲਿਆ ਫਿਰ ਮੈਂ ਬਾਹਰ ਗਈ, ਮੈਂ ਉੱਥੇ ਗਈ। ਫਿਰ ਉਸ ਤੋਂ ਬਾਅਦ ਕੀ ਹੁੰਦਾ ਕਿ ਮੈਨੂੰ ਇਹਨਾਂ ਨੇ ਕਹਿੰਦੇ ਪੇਸ਼ ਹੋ, ਮੈਂ ਪੇਸ਼ ਹੋਣ, ਮੈਂ ਕਿਹਾ ਜੀ ਮੈਂ ਨਹੀਂ ਹੋਣਾ, ਅਤੇ ਮੈਂ ਇੱਦਾਂ ਨਹੀਂ ਹੋਣਾ ਪੇਸ਼। ਪੰਜ ਸਿੰਘ ਸਾਹਿਬਾਨ ਬੈਠਣ, ਫਿਰ ਮੈਂ ਜਾਊਂ ਜੀ। ਇਹ ਪੰਜ ਸਿੰਘ ਸਾਹਿਬਾਨ ਉੱਥੇ ਇਕੱਠੇ ਹੋਏ, ਇਹ 4 ਜਣੇ ਕਹਿਣ ਲੱਗੇ ਕਿ ਤੁਹਾਨੂੰ ਦੱਸੋ ਉੱਥੇ ਕੀ ਕਰਨਾ। ਗਿਆਨੀ ਪੂਰਨ ਸਿੰਘ ਕਹਿਣ ਲੱਗੇ ਕਿ ਤੁਹਾਨੂੰ ਨਹੀਂ ਮੈਂ ਦੱਸਣਾ, ਠੀਕ ਹੈ। ਉਹ ਕਹਿੰਦੇ ਤਾਂ ਵੀ ਕੋਈ ਐਕਸ਼ਨ ਕੀ ਲੈਣਾ, ਆਪਾਂ ਗੱਲ ਤਾਂ ਪੁੱਛੀ ਉਹਨੂੰ ਕੀ ਗੱਲ ਹੈ। ਕਹਿੰਦੇ ਜੀ ਗੱਲ ਹੀ ਕੋਈ ਨਹੀਂ, ਮੈਂ ਜੋ ਐਕਸ਼ਨ ਲੈਣਾ ਮੈਂ ਦੁਬਾਰਾ ਲਿਖੇ ਆ। ਹੈਰਾਨੀ ਦੀ ਗੱਲ ਵੇਖੋ ਤੁਸੀਂ। ਮੈਂ ਉਸ ਵੇਲੇ ਫਿਰ ਮੈਨੂੰ ਕਹਿੰਦੇ ਜਾਓ, ਅਤੇ ਮੈਂ ਚੱਲ ਗਈ। ਮੈਨੂੰ ਸਿੰਘ ਸਾਹਿਬ ਨੇ ਫੋਨ ਕਰਤਾ ਵੀ ਅਸੀਂ ਚੱਲੇ ਹਾਂ। ਮੈਂ ਕਿਉਂ? ਕਹਿੰਦੇ ਤਾਂ ਗੱਲ ਹੀ ਨਹੀਂ ਕੋਈ ਦੱਸਦਾ ਅਤੇ ਅਸੀਂ ਕਰੀਏ, ਅਸੀਂ ਵੀ ਉੱਥੇ ਖਲੋਣਾ, ਤੁਹਾਡੀ ਮਰਜ਼ੀ, ਉੱਥੇ ਜਾਇਓ ਮਰਜ਼ੀ ਨਾ ਜਾਇਓ ਜੀ। ਮੈਂ ਗਈ ਅਕਾਲ ਤਖ਼ਤ ਸਾਹਿਬ ਦੇ ਉੱਤੇ, ਜਦੋਂ ਮੈਂ ਦੇਖਿਆ ਇਕੱਲੇ ਖੜੇ, ਥੱਲੇ ਮੱਥਾ ਟੇਕਿਆ, ਉੱਪਰ ਗਈ ਤਾਂ ਗੂਨੇ ਦੇ ਬੰਦੇ ਸੀਗੇ ਆਏ ਨਾਲ ਸਿਕਿਉਰਟੀ ਵਾਲੇ ਜੀ। ਉਹਨਾਂ ਮੈਨੂੰ ਜਦੋਂ ਬੂਹਾ ਬੰਦ ਕਰ ਦਿੱਤਾ ਤਾਂ ਮੈਂ ਧੱਕਾ ਮਾਰਿਆ ਜ਼ੋਰ ਨਾਲ ਦਰਵਾਜ਼ੇ ਨੂੰ, ਉਹਨਾਂ ਨੇ ਦਰਵਾਜ਼ਾ ਲਾਤਾ ਜੀ ਉੱਪਰੋਂ ਅਕਾਲ ਤਖ਼ਤ ਤੋਂ ਵੀ ਬੀਬੀ ਲੰਘਣ ਨਹੀਂ ਦੇਣੀ। ਮੈਂ ਇੰਨੀ ਜ਼ੋਰ ਨਾਲ ਧੱਕਾ ਮਾਰਿਆ ਵੀ ਦਰਵਾਜ਼ਾ ਖੁੱਲ੍ਹ ਗਿਆ ਵਾਹਿਗੁਰੂ ਦੀ ਕਿਰਪਾ ਨਾਲ। ਸਾਰੇ ਹੈਰਾਨ ਹੋ ਗਏ ਵੀ ਐਡੀ ਜ਼ੋਰ ਨਾਲ ਦਰਵਾਜ਼ਾ ਮਾਰਿਆ ਮੈਂ ਉਹਦੀ ਜਾ ਕੇ। ਮੈਂ ਕਿਹਾ ਮਾਰਾਂਗੀ ਤੇਰੇ, ਜਿੱਦਾਂ ਹਿੱਕ 'ਚ ਮੈਂ ਕਿਹਾ ਮਾਰੂੰਗੀ ਮੁੱਕਾ, ਜੇ ਤੂੰ ਮੈਨੂੰ ਖਬਰਦਾਰ, ਮੈਨੂੰ ਧੱਕਾ ਮਾਰਿਆ ਤਾਂ ਮੱਥਾ ਟੇਕ ਕੇ ਤਾਂ ਬਾਹਰ ਆ ਗਏ। ਮੈਨੂੰ ਪੱਤਰਕਾਰ ਪੁੱਛਦੇ ਤੁਹਾਡੇ ਵਰਗੇ, ਕਹਿੰਦੇ ਤੁਸੀਂ ਪੇਸ਼ ਨਹੀਂ ਹੋਏ? ਮੈਂ ਕਿਹਾ ਮੈਂ ਤਾਂ ਆਈ ਸੀ, ਉੱਥੇ 5 ਸਿੰਘ ਸਾਹਿਬ ਆ ਨਹੀਂ, ਇਕੱਲੇ ਸਿੰਘ ਸਾਹਿਬ ਖੜੇ ਸੀ, ਮੈਂ ਇਕੱਲਿਆ ਕੋਲ ਥੋੜ੍ਹਾ ਔਰੰਗਜ਼ੇਬ ਕੋਲ ਥੋੜ੍ਹਾ ਪੇਸ਼ ਹੋਣਾ ਜੀ। ਮੈਂ ਤਾਂ ਸਿੰਘ ਸਾਹਿਬਾਨਾਂ ਕੋਲ ਆਈ ਸੀ, ਉਹ ਹੈ ਨਹੀਂ, ਮੈਂ ਚੱਲ ਗਈ। ਚਲੋ ਉਹ ਤੋਂ ਬਾਅਦ ਬਜਟ ਇਜਲਾਸ ਆ ਗਿਆ। ਬਜਟ ਇਜਲਾਸ ਵਿੱਚ ਕੀ ਹੋਇਆ ਕਿ ਇਹਨੇ ਕਹਿ ਦਿੱਤਾ, ਐਲਾਨ ਕਰਤਾ ਉੱਥੇ ਖੜੇ ਹੋ ਕੇ ਇਕੱਲੇ ਹੀ, ਗਿਆਨੀ ਪੂਰਨ ਸਿੰਘ ਇਕੱਲੇ ਹੀ, ਇੰਨੀਆਂ ਧੱਜੀਆਂ ਉਡਾਈਆਂ ਨੇ ਗੁਰਮਤ ਦੀਆਂ, ਮਰਿਆਦਾ ਦੀਆਂ। ਕਹਿੰਦਾ ਕਿ ਜਿਹੜਾ ਅੱਜ ਬੀਬੀ ਜੀ ਕੋਲ ਮੀਟਿੰਗ 'ਚ ਗਿਆ ਨਾ, ਮੈਂ ਸਭ ਛੇਕਦੇ ਨੇ। ਅੱਛਾ, ਇੱਕ ਮੇਰੇ ਕੋਲ ਆਇਆ ਉਹਨੂੰ ਛੇਕਤਾ, ਫਿਰ ਦੂਜਾ ਆ ਗਿਆ ਉਹਨੂੰ ਛੇਕਤਾ, ਇੱਦਾਂ ਮੈਂਬਰ ਮੇਰੇ ਕੋਲ ਬੈਠੀ ਗਏ, 11 ਦੇ 11 ਮੈਂਬਰ ਇਹਨੇ ਛੇਕ ਦਿੱਤੇ ਸੀ। ਹੈਰਾਨੀ ਦੀ ਗੱਲ ਇਹ ਸੀ ਵੀ ਇੰਨਾ ਦੁੱਖ ਲੱਗਾ ਵੀ ਕਰਦਾ ਕੀ ਪਿਆ ਹੈ, ਆਪ ਉਧਰੀਆਂ। ਫਿਰ ਅਸੀਂ ਨਾ ਇਕੱਠੇ ਹੋ ਗਏ, ਅਸੀਂ ਸਲਾਹ ਬਣਾਈ ਵੀ ਇਹਦੇ ਨੁਕਸਾਨ ਹੈ। ਇਹਨੇ ਐਲਾਨ ਕੀਤਾ ਕਿ ਜੇ ਬਾਦਲ ਸਦਾ ਪ੍ਰਕਾਸ਼ ਸਿੰਘ ਬਾਦਲ ਨੇ ਬੀਬੀ ਨੂੰ ਕਹਿ ਕੇ ਮੀਟਿੰਗ ਨਾ ਕੈਂਸਲ ਕਰਾਈ ਤਾਂ ਅਸੀਂ ਬਾਦਲ ਨੂੰ ਵੀ 10 ਮਿੰਟਾਂ ਤੱਕ ਛੇਕ ਦੇਣ। ਅੱਛਾ, ਅਸੀਂ ਸਲਾਹ ਬਣਾਈ, ਅਸੀਂ ਕਿਹਾ ਪਾਗਲ ਬਣਾ ਕਰਦੇ ਕੀ ਪਏ ਸਿੰਘ ਸਾਹਿਬ, ਵੀ ਇਹਨੂੰ ਹੋ ਕੀ ਗਿਆ। ਅਸੀਂ ਕਿਹਾ ਵੀ ਪਾਓ ਮਤਾ ਜੀ, ਕਰੋ ਮੀਟਿੰਗ। ਅਸੀਂ ਮੀਟਿੰਗ ਕਰਕੇ, ਸੱਚਾਈ ਹੈ ਜੀ, ਮੈਂ ਤੁਹਾਨੂੰ ਐਵੇਂ ਝੂਠ ਬੋਲਾਂ, ਅਸੀਂ ਉੱਥੇ ਪਤਾ ਕੀਤਾ ਵੀ ਕੌਣ ਇੱਥੇ ਸਿੰਘ ਸਾਹਿਬ ਵਿਹਲੇ ਜਿਹੜੇ ਸੀ, ਸਰਦਾਰ ਜੋਗਿੰਦਰ ਸਿੰਘ ਬਦੰਤੀ ਸੀਗੇ, ਉਸ ਵੇਲੇ ਮੈਂ ਹੀ ਉਹਨਾਂ ਨੂੰ ਲਾਏ ਜੀ। ਅਸੀਂ ਸਾਰਿਆਂ ਮਤਾ ਪਾਇਆ, ਉਹਨਾਂ ਨੂੰ ਬੁਲਾਇਆ, ਗੱਡੀ ਮੰਗਾਈ ਅਤੇ ਅਸੀਂ ਕਿਹਾ ਜੀ ਸਰੋਪਾ ਦਿੱਤਾ, ਅਸੀਂ ਕਿਹਾ ਜੀ ਚਲੋ ਅਰਦਾਸ ਕਰੀਏ, ਬਾਅਦ ਵਿੱਚ ਬਾਕੀ ਚੱਲਦਾ ਰਹੂ, ਤੁਹਾਨੂੰ ਅੱਜ ਤੋਂ ਲੈ ਕੇ ਸਿੰਘ ਸਾਹਿਬ ਅਸੀਂ ਥਾਪਿਆ ਜੀ। ਉੱਠ ਕੇ ਚੱਲ ਗਿਆ, ਉੱਥੋਂ ਉੱਦਾਂ ਹੀ ਗਿਆ ਫਿਰ ਰਿਕਸ਼ੇ 'ਤੇ ਬਹਿ ਕੇ ਜੀ। ਗੱਲ ਇਹ ਨਹੀਂ, ਗੱਲ ਅਸੀਂ ਇਹਨੂੰ ਲਾਇਆ ਸਸਪੈਂਡ ਕਰਕੇ ਅਤੇ ਮੁਕਤਸਰ ਸਾਹਿਬ ਗ੍ਰੰਥੀ,
पत्रकारों ने फिर प्रेस कॉन्फ्रेंस की, वह कहते जी तुम इदा कर सकते, मैं क्या जी कर सकते, कहते कि मैं क्या सानू जनरल हाउस में कौम ने चुनिया, कौम ने सानू जनरल हाउस दिता, जनरल हाउस के एग्जैक्टिव बनी है, एग्जैक्टिव समर्थ है अपनी सारी एडमिनिस्ट्रेशन की जिम्मेवार है, जे इतने कोई वागिया होएगी गुरमत का कान होएगा मर्यादा का कतल होएगा तो असी कि चलोंगे, जे सिंह साहब भी मैं क्या गुरमत का कान कर रहे हैं तो मैं किस तरह इन बर्दाश्त करा किसी सॉरी तो सच्ची गल है जी, अज तो बहुत किंतु परंतु होंगे ना जी, उदो सिख खुश बड़े जी, इन्नी सिख कौम खुश हुई, कहते बीबी जी ने जो किया ठीक किया, मतलब कहने तो भाव कि मैं इदा के फैसले भी ले है तकड़े हो, और कोई दुविधा नहीं पई, कोई दुविधा नहीं पई, लोगों ने कहा कि बहुत अच्छा फैसला, ठीक है कई बोलते भी होंगे है, मैं नहीं कहती 100% ही लोग मेरे नाल सी, पर लोगों ने इस फैसले को सलाया सी, जिन्ने एक विद्वान सी, सिख बुद्धिजीवी सी, मिशनरी सी, जां दूजे सी, महापुरख भी, मतलब हर एक ने कहा कि जो फैसला ने किया ठीक किया, जिहदा कोई मतलब ही नहीं सी इस गल का, सो इदा के फैसले भी लेने पे सन। 27 साल का थोड़ा सियासी सफर रहा, इंशाला अगे भी तुम इदा ही विचरते रहो सियासी तौर पर बेबाकी जिमें हूँ विचरते हो, कि किसी गल का पछतावा अज बीबी जगीर कौर होंगे? मैं लगता मैंने तो कोई पछतावा है ही नहीं जिंदगी कोई पछतावा नहीं जी, जी। इन्ना क्या गया कि बस मैं यही सोचती सच्चे पातशाह भी जिनी कि निभ गई है बहुत सोहनी निभी जी, तो जे अगे किन्नी रह गई है ये कोई पता नहीं, क्योंकि समाज से एक का भी भरोसा नहीं, तो मैं बस अरदास ही करती रहनी गुरु रामदास जे पिछे कित कमियां भी रह गई ना कि मेरे को गलती भी हुई है ना, ये सच्चे पातशाह आने वाले समय से तू संभल के हथ दे करके जी, यही मेरे मन च है। दूजी जी गल हैगी है थोड़ा जहा मैनू मेरे मन दुख है कि मेरी पार्टी ने, मैं बहुत बहुत संसीयरली डेडिकेशन दे नाल मैं काम किया, पर आखिरी समय के उत्ते जो इन्होंने वर्ताव किया मैं उन्हें तो आस ही नहीं सी कि मेरे नाल करनगे, मैं इदा लगता कि जिहड़े ते लीडर बोलते ज़्यादा सी पर गलत गल्लां कहिंदे सी, उन्हां दियां चुगलियां भी करते, उन्होंने खिलाफ़ बयान भी दिंदे सी, उन्होंने किसी को नहीं कढ़िया, तो मेरे तो की प्रॉब्लम आई, शायद यही ना हो एक औरत है शायद, मैं उन्होंने मन च हो सकता, मैंने वैसे उन्होंने कभी शो नहीं किया कि मैं एक औरत है, मैं आप नहीं कभी समझा कि मैं एक औरत है, मैं तो एक ये समझती हूँ भी पुरख मैं नार नार मैं नारी पुरख नारी मैं पुरख हाँ, एको चीज़ है जी, मैं तो आत्मिक तौर पर देखती हूँ भी असं सारिया नारा ही हैं तो परमात्मा साढ़ा एक पुरख है, सो मैं समझती हाँ कि बस वो थोड़ा जहा मेरे मन च है भी मैं अपने लीडर का विश्वास नहीं जित सकता, और कोई नहीं भी पता नहीं क्यों मैं उन्होंने महसूस किया जी, होर कोई मेरे मन से नहीं है, अज भी मैं सेवा करनी है, पहला भी मैं सेवा करती सी, कोई एक चीज़ अज भी मैं करनी है कि इलाके वास्ते लैके गई होंगी, डिवेलपमेंट के काम करने लैके गई होंगी, एक भी चीज़ एक भी रुपया मैं अपने घर वास्ते अपने निज वास्ते अपने परिवार वास्ते अपने रिश्तेदार वास्ते एक भी रुपया मैं कभी पार्टी चो जां सरकार चो लिया जां किसी गुरदाम तो लिया, सेवा कीती है अपने वालों निष्काम होके निर्लेप होके, कोई मन ते गिला नहीं, ना कोई मैनू पछतावा ही है, क्योंकि मैं रज के काम किया, रज के सेवा की, रज के प्रचार किया, पार्टी की वफादारी भी की, पर अज दुख ये जरूर है कि पार्टी जिन्हों असी बहुत मेहनत नाल पालते सी अज पार्टी इत्थे नहीं सी पहुंचनी चाहिए। धन्यवाद बीबी जी, तुसी मेहरबानी जी, मेहरबानी बेटी, खालसा। सो अज दे इस एपीसोड दे विच साडे नाल सन बीबी जगीर कौर, खुलियां गल्लां बातां उन्हां दे नाल कीतियां ने, आस करदे आं तुहानूं साडा अज दा एपीसोड पसंद आया होवेगा। प्राइम वूमेन दा अगला एपीसोड लैके मैं हरसिमरन कौर फिर तो हाज़िर होवांगी, उदों तक तुसीं देखदे रहो प्राइम एशिया टीवी, तुहाडा अपना तुहाडे लई।